अंकल महाराज की साखी सुनाओ। साखी सुनाने लगता सहजे सहजे हालात इस हद तक पहुंचे कि उन्हां दी मंग यह होण लगी, अंकल अपनी बोली विच नहीं जिस बोली विच महाराज गल्लां करदे सन उस बोली विच सुनाओ। मानयोग साध संगत, जन्म साखियां दी बोली मैं हिसाब लाने लगा कि क्यों मिठी लगी इन्नी। मैनू तां लगदी सी चलो उम्र वधी होण नाल आदत बन जांदी है। बच्चियां नूं बोली क्यों अच्छी लगी, इस बोली दे विच साडी अज दी बोली नालों खासियत की है जिहदे करके मैनू वी बच्चियां नूं बड़ी अच्छी लगी। ओ इस करके कि इस बोली दा रंग रूप ते सुर श्री गुरबाणी दे बेअंत नज़दीक है, बिल्कुल नज़दीक है। उही बोली गुरबाणी दी, उही बोली जन्म साखियां दी। आरंभ विच मंगलाचरण वजों समझो, मंगलाचरण ने शुभ आरंभ गुरु महाराज का नाम लैके जो काम शुरू करिए उसने मंगलाचरण आखते हैं। तो मंगलाचरण वजों एक वाक प्रस्तुत करांगा, पेश करांगा तुहाडे सामने। वो ये कि दूसरी बार जदों उदासी उत्ते गुरु नानक देव जी महाराज जाण लगे भाई मरदाना जी नूं नाल लैके, बेबे नानकी जी दे चरण छूहे अते कहिआ बेबे डोलना नहीं धीरज रखना दिल थम के रखना। बेबे कहिआ भाई जे छेती आवांगा तां डोलांगी नहीं, और जे देर करेंगा हाँ दुध पीण खड़ी उतर जावांगी। मान जो साध संगत बेबे नानकी दा फिर बोल दोहरावांगा, छेती आवांगा डोलांगी नहीं, और जे देर करेंगा हाँ दुध पीण खड़ी उतर जावांगी। मिल मेरे प्रीत मां जीओ हाँ दुध पीण खड़ी माने। अनेक बोल तुहानूं मिलणगे जिहड़े हूब हू गुरबाणी की पंक्तियां नूं मिलदे ने। इस करके प्रतीत यह होया कि जिवें आपां नूं लगदा है कि शानदार गुरु इतिहास गुरु ग्रंथ साहिब जी की बाणी का साढ़े समझ आउण वर्गा प्रकाश करदा है, उस तरह जन्म साखी किसी होर एंगल तों गुरबाणी की व्याख्या करदी। एक तां आप जी दे नज़र यह नुकता करना सी, दूसरा अहम नुकता ये कि आप हूँ तक सारे वडेरिया तो सुनते रहे तो मनते रहे कि भगत बाणी तो गुरु साहिबान की बाणी इन्हों दोवों च कोई अंतर नहीं। खालसा पंथ ने अपने 500 साल के इतिहास में इन्हों दोवों बाणियों में कभी भेद नहीं किया। जिस किसी शख्स ने आलोचक ने विद्वान ने इन्हों में भेद करन का बखरेवा पाने का यत्न किया खालसा पंथ ने उन्हों अपने नाल वखरिया कर दिता। यह तथ तो आप सारे जानते हैं। अगली गल जिहड़ी कि मैनू उम्र भर के अध्ययन तो बाद पता लगी वो ये कि गुरु साहिबान अते भगत साहिबान दीआं जीवनियां ने जिहड़ियां उन्हां दे विच कोई भेद नहीं। जो जी जिंदगी विच संकोच धीरज हौसला आए गए दी बांह फड़नी जिवें गुरु महाराज ने किया इसे तरह भगत साहिबान ने किया। मैं लेटैसट सीयर उल औलिया किताब एग्जामिन की, कुछ हिस्से पंजाबी विच मिलते हैं लेकिन ज़्यादातर हिस्सा जरा वो अंग्रेजी विच तर्जमा मिलता है। पर सीयर उल औलिया किताब है जी ये है जी शेख निज़ामुद्दीन औलिया वालों लिखी हुई। शेख निज़ामुद्दीन औलिया कौन सन? बाबा फरीद जी के शागिर्द ते उन्हां दे जानशीन उत्तराधिकारी सक्सेसर। बाबा फरीद जी संबंधी ते उन्हां दी अपनी जिंदगी संबंधी आपां नूं कुछ एक वाक इन्ने खूबसूरत मिलते ने, पता लगता है कि इन्हां सारियां शख्सियतां दे विच कोई फर्क नहीं। बाबा फरीद जी का पोतरा आर्मी ऑफिसर से बाबा जी नूं मिलन हाल चाल पुछण वास्ते पाक पटना है, चरण छूहे संगत च बैठिया।
ਪਰਿਵਾਰ ਦਾ ਹਾਲ ਚਾਲ ਖੈਰ ਸੁੱਖ ਪੁੱਛੀ ਦੱਸੀ ਗੱਲਾਂ ਕਰਦੇ ਰਹੇ। ਸ਼ਾਇਦ ਨਿਜ਼ਾਮਉਦੀਨ ਔਲੀਆ ਲਿਖਦੇ ਨੇ ਸੀਰ ਉਲ ਔਲੀਆ 'ਚ, ਬਾਬਾ ਫਰੀਦ ਜੀ ਨੇ ਪੁੱਛਿਆ, ਬੇਟਾ ਜਾਨ ਮੈਨੂੰ ਪਤਾ ਲੱਗਿਆ ਵੀ ਤੂੰ ਸ਼ਰਾਬ ਸ਼ਰੂਬ ਵੀ ਪੀ ਲੈਂਦਾ। ਪੋਤਰੇ ਨੇ ਆਖਿਆ, ਨਹੀਂ ਬਾਬਾ ਜੀ, ਝੂਠ ਮਾਰਿਆ ਕਿਸੇ ਨੇ ਤੁਹਾਡੇ ਕੋਲ, ਅਫਵਾਹ ਹੈ, ਇਹ ਸੱਚ ਨਹੀਂ ਹੈ। ਬਾਬਾ ਜੀ ਨੇ ਫਰਮਾਇਆ, ਜਿਸ ਕਿਸੇ ਨੇ ਮੈਨੂੰ ਇਹ ਗੱਲ ਦੱਸੀ ਸੀ ਮੈਨੂੰ ਵੀ ਉਹੀ ਲੱਗਿਆ ਸੀ ਕਿ ਝੂਠ ਹੈ, ਪਰ ਪੁੱਤਰ ਮੈਂ ਉਦੋਂ ਦਾ ਇਹ ਸੋਚਣ ਲੱਗਾ ਹੋਇਆ ਹਾਂ ਕਿ ਲੋਕਾਂ ਦੇ ਹੌਸਲੇ ਕੁਛ ਜ਼ਿਆਦਾ ਹੀ ਵੱਧ ਗਏ ਨੇ, ਮੇਰੇ ਖਾਨਦਾਨ ਦੇ ਬੰਦਿਆਂ ਵਾਸਤੇ, ਮੇਰੇ ਬੱਚੇ ਬੱਚੀਆਂ ਵਾਸਤੇ ਦੇ ਖਿਲਾਫ ਲੋਕਾਂ ਦੀ ਦਲੇਰੀ ਇੰਨੀ ਵੱਧ ਗਈ ਹੈ ਕਿ ਮੇਰੇ ਸਾਹਮਣੇ ਬੋਲਣ ਲੱਗ ਗਏ ਨੇ, ਮੈਨੂੰ ਪੱਕਾ ਪਤਾ ਤੂੰ ਬਿਲਕੁਲ ਸ਼ਰਾਬ ਨਹੀਂ ਪੀਂਦਾ। ਇਹ ਤਰੀਕਾ ਸੀ ਛੋਟਿਆਂ ਨੂੰ ਮੱਤ ਦੇਣ ਦਾ, ਨਾ ਝਾੜ ਚੰਦ ਕੀਤੀ, ਨਾ ਛਿੜਕਿਆ, ਇਸ਼ਾਰਾ ਸਮਝੀਏ। ਦੂਸਰੀ ਜਿਹੜੀ ਸਾਖੀ ਆਪ ਜੀ ਅੱਗੇ ਰੱਖਣੀ ਹੈ ਉਹ ਖੁਦ ਸ਼ੇਖ ਨਿਜ਼ਾਮਉਦੀਨ ਔਲੀਆ ਜੀ ਬਾਬਤ ਹੈ। ਸ਼ੇਖ ਜ਼ਿਆਦੀਨ ਸੁਨਾਮੀ ਸੁਪਰੀਮ ਕੋਰਟ ਦਾ ਜੱਜ ਸੀ, ਕਾਜ਼ੀ ਦਿੱਲੀ। ਜਾਮਾ ਮਸਜਿਦ, ਸਭ ਤੋਂ ਵੱਡੀ ਮਸਜਿਦ ਨੂੰ ਜਾਮਾ ਮਸਜਿਦ ਜਾਂ ਸ਼ਾਹੀ ਮਸਜਿਦ ਆਖਿਆ ਜਾਂਦਾ ਹੈ। ਤੋ ਜੁਮੇ ਵਾਲੇ ਦਿਨ ਨਮਾਜ਼ ਅਦਾ ਕਰਨ ਤੋਂ ਬਾਅਦ ਇਮਾਮ ਵਜੋਂ ਇਸਲਾਮ ਦੀ ਜਿਹੜੀ ਸਿੱਖਿਆ ਦਿੱਤੀ ਜਾਂਦੀ ਉਹਦੇ 'ਚ ਕਾਜ਼ੀ ਜ਼ਿਆਦੀਨ ਸੁਨਾਮੀ ਉਪਦੇਸ਼ ਦਿੰਦੇ ਹਾਂ। ਇਸਲਾਮ ਕੀ ਹੈ ਇਹ ਤਾਂ ਦੱਸਦਾ ਹੀ ਦੱਸਦਾ, ਲੇਕਿਨ ਸੂਫੀ ਫਕੀਰ ਮੋਮਿਨਾਂ ਨੂੰ ਕਿਵੇਂ ਕਾਫਰ ਬਣਾ ਰਹੇ ਨੇ ਇਹ ਬਹੁਤ ਵਿਸਥਾਰ ਨਾਲ ਦੱਸਦਾ, ਖਾਸ ਕਰਕੇ ਬਾਬਾ ਫਰੀਦ ਅਤੇ ਬਾਬਾ ਫਰੀਦ ਦੇ ਜਾਨਸ਼ੀਨ ਕੀਰਤਨ ਕਿਉਂ ਕਰਦੇ ਨੇ, ਇਸਲਾਮ 'ਚ ਕੁਫਰ ਹੈ ਕੀਰਤਨ ਕਰਨਾ। ਵਿਸਥਾਰ ਨਾਲ ਸ਼ਰ੍ਹਾਂ ਵਿੱਚੋਂ ਅਤੇ ਹਦੀਸ ਵਿੱਚੋਂ ਹਵਾਲੇ ਦੇ ਦੇ ਕੇ ਕਾਜ਼ੀ ਜ਼ਿਆਦੀਨ ਸੁਨਾਮੀ ਇਹ ਦੱਸਦਾ ਕਿ ਇਹਨਾਂ ਦਾ ਕੁਫਰ ਤੁਰੰਤ ਬੰਦ ਹੋਣਾ ਚਾਹੀਦਾ, ਇਸਲਾਮ ਦੇ ਕਾਨੂੰਨਾਂ ਮੁਤਾਬਕ ਜੋ ਕੁਛ ਹੋ ਰਿਹਾ ਬਹੁਤ ਬੁਰਾ ਹੋ ਰਿਹਾ। 6 ਮਹੀਨਿਆਂ ਦੇ ਅਰਸੇ ਦੇ ਦੌਰਾਨ ਇੰਨੇ ਸਬੂਤ ਇਕੱਠੇ ਹੋਏ, ਕੁਛ ਲੋਕ ਨੋਟ ਕਰਦੇ ਜਾਂਦੇ ਸਨ ਉਹਨਾਂ ਦੇ ਦਲੀਲਾਂ, ਇੱਕ ਪੂਰੀ ਕਿਤਾਬ ਬਣ ਗਈ। ਇਹ ਕਿਤਾਬ ਸੈਂਕੜਿਆਂ ਦੀ ਗਿਣਤੀ 'ਚ ਹੱਥ ਲਿਖਤ ਵੰਡੀ ਗਈ ਅਤੇ ਪੜ੍ਹੀ ਗਈ। ਕਿਸੇ ਨੇ ਇੱਕ ਪਟੀਸ਼ਨ ਦਾਇਰ ਕੀਤੀ ਬਾਦਸ਼ਾਹ ਅਲਤਮਸ਼ ਦੇ ਦਰਬਾਰ 'ਚ। ਪਟੀਸ਼ਨ 'ਚ ਇਹ ਲਿਖਿਆ ਕਿ ਦਿੱਲੀ 'ਚ ਵੀ, ਹਿੰਦੁਸਤਾਨ ਦੇ ਵੱਖ ਵੱਖ ਹਿੱਸਿਆਂ ਵਿੱਚ ਵੀ ਸੂਫੀ ਆਮ ਅਤੇ ਚਿਸ਼ਤੀ ਸਿਲਸਿਲਾ ਖਾਸ ਤੌਰ 'ਤੇ ਮੋਮਿਨਾਂ ਨੂੰ ਕਾਫਰ ਬਣਾਉਣ ਲੱਗਿਆ, ਸਟੇਟ ਦੇ ਖਿਲਾਫ ਕੀ ਕਰ ਰਹੀ ਹੈ, ਸਟੇਟ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੈਂਦੀ, ਅਤੇ ਆਪਣੀ ਅਰਜ਼ੀ ਦੇ ਨਾਲ ਪਟੀਸ਼ਨ ਦੇ ਨਾਲ ਇਹ ਕਿਤਾਬ ਨੱਥੀ ਕਰ ਦਿੱਤੀ ਸਬੂਤਾਂ ਨੂੰ, ਅਤੇ ਸਬੂਤ ਦਿੱਤੇ ਨੇ ਕਾਜ਼ੀ ਜ਼ਿਆਦੀਨ ਨੇ, ਕਾਜ਼ੀ ਮੈਨੇ ਜੱਜ ਬਾਦਸ਼ਾਹ ਵੱਲੋਂ ਸ਼ੇਖ ਨਿਜ਼ਾਮਉਦੀਨ ਔਲੀਆ ਨੂੰ ਸੰਮਨ ਭੇਜੇ ਗਏ। 1 ਮਹੀਨੇ ਬਾਅਦ ਬਾਦਸ਼ਾਹ ਦੇ ਦਰਬਾਰ ਵਿੱਚ ਪੇਸ਼ ਹੋ, ਸਾਰੇ ਹਿੰਦੁਸਤਾਨ 'ਚ ਸੈਂਸੇਸ਼ਨ ਲਹਿਰ ਦੌੜੀ, ਸਾਰੇ ਵੱਡੇ ਛੋਟੇ ਪ੍ਰਤੀਤ ਕਰਨ ਲੱਗੇ ਕਿ ਮਹਿਲ ਨੂੰ ਝੌਂਪੜੀ ਉੱਤੇ ਹਮਲਾ ਕਰਨਾ ਚਾਹੀਦਾ ਨਹੀਂ ਸੀ, ਬਾਦਸ਼ਾਹ ਦੇ ਫਕੀਰਾਂ ਨਾਲ ਕਾਹਦੀ ਟੱਕਰ, ਫਕੀਰਾਂ ਦੇ ਦਰਬਾਰਾਂ 'ਚ ਜਾਓ, ਮੁਰਾਦਾਂ ਮੰਗੋ, ਮੁਰਾਦਾਂ ਪੂਰੀਆਂ ਹੋਣਗੀਆਂ। ਸੰਮਨ ਭੇਜਣ ਦਾ ਕੀ ਅਰਥ, ਸ਼ਰਧਾਲੂ ਸ਼ੇਖ ਨਿਜ਼ਾਮਉਦੀਨ ਜੀ ਪਾਸ ਪਹੁੰਚੇ, ਬਾਬਾ ਜੀ ਇਹ ਖਬਰ ਪਹੁੰਚੀ ਹੈ ਹੁਣ ਕੀ ਕਰਾਂਗੇ ਫਿਰ। ਸ਼ੇਖ ਸਾਹਿਬ ਨੇ ਫਰਮਾਇਆ ਕਿ ਭਾਈਓ ਕਰਨਾ ਕੀ ਹੈ, ਆਪਾਂ ਜਦੋਂ ਬਾਦਸ਼ਾਹ ਆਪਾਂ ਨੂੰ ਖਾਣੇ ਦੀ ਦਾਵਤ ਵੀ ਦਿੰਦਾ ਹੁੰਦਾ ਸੀ, ਆਪਾਂ ਤਾਂ ਖਾਣੇ ਦੀ ਦਾਵਤ 'ਤੇ ਨਹੀਂ ਕਦੇ ਗਏ, ਹੁਣ ਬਾਦਸ਼ਾਹ ਦੀ ਅਦਾਲਤ ਨੇ ਸੰਮਨ ਭੇਜੇ ਨੇ ਸਾਡੇ 'ਤੇ, ਸੰਮਨਾਂ ਦਾ ਕੀ ਅਰਥ, ਉੱਪਰਲੀ ਵੱਡੀ ਦਰਗਾਹ ਸਾਨੂੰ ਸੰਮਨ ਕਰਦੀ ਹੈ ਹਰ ਸਵੇਰ ਸ਼ਾਮ, ਅਸੀਂ ਉਹਦੇ ਅੱਗੇ ਜਵਾਬ ਦੇ ਹਾਂ, ਕਿਸੇ ਬਾਦਸ਼ਾਹ ਅੱਗੇ ਜਵਾਬ ਦੇ ਨਹੀਂ ਹਾਂ, ਨਹੀਂ ਜਾਵਾਂਗੇ। ਫਿਰ ਬਾਬਾ ਜੀ ਕੀ ਹੋਏਗਾ, ਅਖੀਰ 'ਚ ਇਹ ਹੋ ਸਕਦਾ ਭਾਈ ਕਿ ਫੌਜ ਆਏ, ਫੜੇ, ਗ੍ਰਿਫਤਾਰ ਕਰੇ, ਮੁਕੱਦਮਾ ਚਲਾਏ ਅਤੇ ਬਾਦਸ਼ਾਹ ਸਾਨੂੰ ਸਜ਼ਾ ਦੇ, ਤਾਂ ਕਿ ਇਹ ਫਕੀਰਾਂ ਨੂੰ ਬਾਦਸ਼ਾਹਾਂ ਹੱਥੋਂ ਸਜ਼ਾਵਾਂ ਮਿਲਦੀਆਂ ਗੀਆਂ। ਹੋਇਆ ਕੀ, ਮਾਣਯੋਗ ਸਾਧ ਸੰਗਤ ਮਹੀਨਾ ਲੰਘ ਗਿਆ,
ਦਿੱਤੀ ਵੀ ਤਰੀਕ ਤੇ ਸ਼ੇਖ ਨਿਜ਼ਾਮਉਦੀਨ ਔਲੀਆ ਅਦਾਲਤ ਚ ਪੇਸ਼ ਨਹੀਂ ਹੋਏ। ਬਾਦਸ਼ਾਹ, ਉਹਦੇ ਵਜ਼ੀਰ, ਉਹਦੀ ਕੋਰਟ, ਉਹਦੇ ਸਲਾਹਕਾਰ ਖਾਮੋਸ਼। ਇਸ ਤਰ੍ਹਾਂ ਦੇ ਭੇਜਦੇ ਗਏ ਕਿ ਜਿਵੇਂ ਬਾਦਸ਼ਾਹ ਸੰਮਨ ਤਾਂ ਜਾਰੀ ਕਰ ਬੈਠਿਆ, ਲੇਕਿਨ ਉਹ ਤੋਂ ਬਾਅਦ ਜਿਵੇਂ ਭੁੱਲੀ ਗਿਆ ਹੋਵੇ, ਜਿਵੇਂ ਕੁਛ ਹੋਇਆ ਹੀ ਨਾ ਹੋਵੇ, ਦੁਬਾਰਾ ਰਿਮਾਇੰਡਰ ਨਹੀਂ ਭੇਜਿਆ, ਦੁਬਾਰਾ ਸੰਮਨ ਨਹੀਂ ਭੇਜੀ। ਤਕਰੀਬਨ 3 ਮਹੀਨਿਆਂ ਦਾ ਅਰਸਾ ਗੁਜ਼ਰਿਆ ਤਾਂ ਸ਼ੇਖ ਨਿਜ਼ਾਮਉਦੀਨ ਔਲੀਆ ਜੀ ਨੂੰ ਕਿਸੇ ਨੇ ਖਬਰ ਦਿੱਤੀ ਕਿ ਕਾਜ਼ੀ ਜ਼ਿਆਦੀਨ ਸੁਨਾਮੀ ਬਿਮਾਰ ਨੇ, ਬਹੁਤ ਸਖ਼ਤ ਦੌਰ ਚ ਲੰਘ ਰਹੇ। ਸ਼ੇਖ ਨਿਜ਼ਾਮਉਦੀਨ ਔਲੀਆ ਨੇ ਫਰਮਾਇਆ ਕਿ ਸੁਨੇਹਾ ਦੇ ਦਿਓ, ਫਿਰ ਸਾਡੇ ਵੱਡੇ ਭਰਾ ਨੇ, ਵੱਡਾ ਪਰਿਵਾਰ, ਬਿਨਾਂ ਸੁਨੇਹੇ ਜਾਣਾ ਠੀਕ ਨਹੀਂ, ਅਸੀਂ ਉਹਨਾਂ ਦੀ ਖਬਰ ਲੈਣ ਵਾਸਤੇ ਕੱਲ੍ਹ ਨੂੰ ਜਾਵਾਂਗੇ। ਸ਼ੇਖ ਨਿਜ਼ਾਮਉਦੀਨ ਦੇ ਪਰਿਵਾਰ 'ਚ ਇਹ ਖਬਰ ਉੱਪੜੀ, ਸ਼ੇਖ ਨਿਜ਼ਾਮਉਦੀਨ ਔਲੀਆ ਤੁਰ ਪਏ। ਕਾਜ਼ੀ ਜ਼ਿਆਦੀ ਸੁਨਾਮੀ ਨੇ ਆਪਣੇ ਸੇਵਾਦਾਰ ਨੂੰ ਬੁਲਾਇਆ, ਬੁਲਾ ਕੇ ਆਖਿਆ ਉਹ ਮੇਰੀ ਦਸਤਾਰ ਪਈ ਹੈ, ਐਸ ਸਾਹਮਣੇ ਵਾਲੇ ਦਰਵਾਜ਼ਿਓਂ ਸ਼ੇਖ ਨਿਜ਼ਾਮਉਦੀਨ ਘਰ ਦੇ ਅੰਦਰ ਦਾਖਲ ਹੋਣਗੇ। ਮੇਰੀ ਇਹ ਦਸਤਾਰ ਲੰਮੇ ਰੁੱਖ ਉਸ ਦਰਵਾਜ਼ੇ ਦੇ ਬਾਹਰ ਵਿਛਾ ਦਿਓ। ਸ਼ੇਖ ਨਿਜ਼ਾਮਉਦੀਨ ਔਲੀਆ ਮੇਰੀ ਦਸਤਾਰ ਦੇ ਉੱਪਰ ਦੀ ਲੰਘ ਕੇ ਆਉਣਗੇ, ਉਹਨਾਂ ਦੇ ਕਦਮਾਂ ਦੀ ਛੋਹ ਨਾਲ ਸ਼ਾਇਦ ਮੇਰੇ ਗੁਨਾਹ ਕੁਝ ਘਟਣ। ਦਸਤਾਰ ਵਿਛਾ ਦਿੱਤੀ। ਸ਼ੇਖ ਨਿਜ਼ਾਮਉਦੀਨ ਔਲੀਆ ਆਪਣੇ ਮੁਰੀਦਾਂ ਸਮੇਤ ਆਏ, ਜਿੱਥੇ ਦਸਤਾਰ ਦਾ ਪਰਲਾ ਸਿਰਾ ਸੀ ਰੁਕੇ, ਪੁੱਛਣ ਲੱਗੇ ਇਹ ਕੀ ਬਈ, ਇਹ ਕੱਪੜਾ ਲੰਮੇ ਦਾ, ਇਹ ਕਿਸਰੀ ਵਿਛਾਇਆ, ਕੀ ਚੀਜ਼ ਹੋਈ, ਇਹ ਕਾਹਦਾ ਸ਼ਗਨ? ਪਰਿਵਾਰ ਦੇ ਜੀਆਂ ਨੇ ਦੱਸਿਆ, ਜੀ ਕਾਜ਼ੀ ਸਾਹਿਬ ਦਾ ਫਰਮਾਨ ਸੀ ਕਿ ਮੇਰੀ ਦਸਤਾਰ ਲੰਮੇ ਰੁੱਖ ਵਿਛਾਓ ਤਾਂ ਕਿ ਸ਼ੇਖ ਨਿਜ਼ਾਮਉਦੀਨ ਔਲੀਆ ਉਸ ਉੱਪਰ ਦੀ ਲੰਘ ਕੇ ਆਉਣ, ਉਹਨਾਂ ਦੇ ਕਦਮਾਂ ਦੀ ਪਵਿੱਤਰ ਛੂਹ ਮੇਰੇ ਗੁਨਾਹ ਨੂੰ ਘੱਟ ਕਰੇ। ਸ਼ੇਖ ਨਿਜ਼ਾਮਉਦੀਨ ਜੀ ਨੇ ਆਪਣੇ ਗੋਡੇ ਜ਼ਮੀਨ ਉੱਪਰ ਟਿਕਾਏ, ਬੜੇ ਸਤਿਕਾਰ ਨਾਲ ਦਸਤਾਰ ਦੀ ਤੈਅ ਕੀਤੀ। ਤੈਅ ਕੀਤੀ ਹੋਈ ਦਸਤਾਰ ਆਪਣੇ ਸਿਰ 'ਤੇ ਰੱਖੀ, ਸਿਰ ਉੱਪਰ ਦਸਤਾਰ ਰੱਖ ਕੇ ਪੁੱਛਿਆ ਕਿ ਕਿੱਥੇ ਨੇ? ਕਾਜ਼ੀ ਸਾਹਿਬ ਦੇ ਕਮਰੇ ਚਲੇ ਗਏ। ਜਿੰਨੀ ਦੇਰ ਸ਼ੇਖ ਨਿਜ਼ਾਮਉਦੀਨ ਔਲੀਆ ਕਾਜ਼ੀ ਜ਼ਿਆਦੀਨ ਸੁਨਾਮੀ ਦੇ ਕਮਰੇ 'ਚ ਬੈਠੇ, ਉਨੀ ਦੇਰ ਤੱਕ ਸਾਰਾ ਸਮਾਂ ਕਾਜ਼ੀ ਜ਼ਿਆਦੀਨ ਦੂਸਰੇ ਪਾਸੇ ਕੰਧ ਵੱਲ ਰੁੱਖ ਕਰਕੇ ਲੇਟੇ ਰਹੇ ਅਤੇ ਰੋਂਦੇ ਰਹੇ। ਇੱਕ ਵਾਕ ਨਹੀਂ ਗੱਲ ਕਰ ਸਕੇ, ਇੱਕ ਵਾਰੀ ਵੀ ਕੋਈ ਗੱਲ ਨਹੀਂ ਕਰ ਸਕੇ। ਪਰਿਵਾਰ ਨੂੰ ਦਿਲਾਸਾ ਦੇ ਕੇ ਸ਼ੇਖ ਸਾਹਿਬ ਵਾਪਸ ਆਪਣੇ ਦਰਬਾਰ ਵਿੱਚ ਪੁੱਜੇ। ਅਗਲੇ ਦਿਨ ਖਬਰ ਮਿਲੀ ਕਾਜ਼ੀ ਜ਼ਿਆਦੀਨ ਇਸ ਸੰਸਾਰ ਤੋਂ ਚਲੇ ਗਏ। ਸ਼ੇਖ ਸਾਹਿਬ ਨੇ ਫਰਮਾਇਆ, ਬਹੁਤ ਬੁਰਾ ਹੋਇਆ, ਪਰਿਵਾਰ ਨੂੰ ਜਾ ਕੇ ਪੁੱਛੋ ਕਿ ਦਫ਼ਨ ਕਦੋਂ ਕਰਨਗੇ, ਮੈਂ ਉਹਨਾਂ ਦੇ ਦਫ਼ਨ ਦੀ ਰਸਮ ਵਿੱਚ ਸ਼ਾਮਿਲ ਹੋਵਾਂਗਾ। ਦੂਸਰੀ ਬੇਨਤੀ ਇਹ ਕਰਨੀ ਪਰਿਵਾਰ ਅੱਗੇ, ਮੇਰੀ ਆਪਣੀ ਇਹ ਅਰਦਾਸ ਹੈ ਕਿ ਕਾਜ਼ੀ ਜ਼ਿਆਦੀਨ ਜੀ ਦਾ ਫਾਤਿਹਾ ਮੈਂ ਪੜ੍ਹਾਂ। ਫਾਤਿਹਾ ਹੁੰਦਾ ਜੀ ਦਫ਼ਨ ਕਰਨ ਤੋਂ ਬਾਅਦ ਕੀਤੀ ਹੋਈ ਅਰਦਾਸ। ਮੇਰੀ ਇਹ ਮਨਸ਼ ਹੈ ਕਿ ਕਾਜ਼ੀ ਜ਼ਿਆਦੀਨ ਜੀ ਦਾ ਫਾਤਿਹਾ ਮੈਂ ਪੜ੍ਹਾਂ, ਪਰੰਤੂ ਜੇ ਪਰਿਵਾਰ ਨੂੰ ਇਤਰਾਜ਼ ਹੋਵੇ ਇਸ ਗੱਲ ਦਾ, ਮੈਨੂੰ ਕੋਈ ਇਤਰਾਜ਼ ਨਹੀਂ, ਜਿਹਦੇ ਤੋਂ ਮਰਜ਼ੀ ਫਾਤਿਹਾ ਪੜ੍ਹਾਉਣ, ਪਰੰਤੂ ਮੈਨੂੰ ਇਹ ਇਤਲਾਹ ਜ਼ਰੂਰ ਕਰੋ ਕਿ ਕਿਸ ਵਕਤ ਉਹਨਾਂ ਨੂੰ ਸਪੁਰਦੇ ਖਾਕ ਕੀਤਾ ਜਾਏਗਾ। ਪਰਿਵਾਰ ਨੂੰ ਸੁਨੇਹਾ ਪਹੁੰਚਿਆ, ਸਮਾਂ ਸਥਾਨ ਦੱਸਿਆ ਗਿਆ। ਆਪਣੇ ਮੁਰੀਦਾਂ ਸਮੇਤ ਸ਼ੇਖ ਨਿਜ਼ਾਮਉਦੀਨ ਪਹੁੰਚੇ, ਮੁਬਾਰਕ ਹੱਥਾਂ ਨਾਲ ਜ਼ਮੀਨ ਹੇਠਾਂ ਤਾਬੂਤ ਉਤਾਰਿਆ ਗਿਆ। ਫਿਰ ਸ਼ੇਖ ਸਾਹਿਬ ਨੇ ਪਰਿਵਾਰ ਨੂੰ ਪੁੱਛਿਆ, ਭਾਈਓ ਦੱਸੋ ਫਾਤਿਹਾ ਪੜ੍ਹਨ ਲਈ ਭੇਜੋ, ਫਾਤਿਹਾ ਪੜ੍ਹਿਆ ਜਾਵੇ, ਕੌਣ ਪੜ੍ਹੇਗਾ ਫਾਤਿਹਾ? ਪਰਿਵਾਰ ਨੇ ਕਿਹਾ, ਜੀ ਸ਼ੇਖ ਸਾਹਿਬ ਇਸ ਜਹਾਨ 'ਚ ਤੁਹਾਡੇ ਤੋਂ ਵੱਡਾ ਹੋਰ ਕੌਣ ਹੈ ਬੰਦਗੀ ਵਾਲਾ, ਤੁਸੀਂ ਮਿਹਰਬਾਨੀ ਕਰੋ ਫਾਤਿਹਾ ਤੁਸੀਂ ਪੜ੍ਹੋ। ਸ਼ੇਖ ਨਿਜ਼ਾਮਉਦੀਨ ਔਲੀਆ ਜੀ ਨੇ ਫਾਤਿਹਾ ਪੜ੍ਹਿਆ। ਫਾਤਿਹਾ ਪੜ੍ਹਨ ਤੋਂ ਬਾਅਦ ਜਿਹੜੇ ਦੋ ਵਾਕ ਕਹੇ ਮਾਨਯੋਗ ਸਾਧ ਸੰਗਤ, ਲੱਖਾਂ ਕਰੋੜਾਂ ਰੁਪਇਆ ਕੁਛ ਨਹੀਂ ਹੋਇਆ ਇਹਨਾਂ ਵਾਕਾਂ ਦੇ ਸਾਹਮਣੇ। ਮੈਂ ਇਹ ਇਸ ਲਈ ਆਪ ਜੀ ਦੇ ਸਾਹਮਣੇ ਸਾਖੀ ਰੱਖੀ ਤਾਂ ਕਿ ਪਤਾ ਚੱਲੇ ਕਿ ਸਾਡੇ ਸਾਰੇ ਦਰਵੇਸ਼ ਗੁਰੂ ਸਾਹਿਬਾਨ ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਸਨ। ਫਾਤਿਹਾ ਪੜ੍ਹਿਆ, ਫਾਤਿਹਾ ਪੜ੍ਹਨ ਤੋਂ ਬਾਅਦ ਫਰਮਾਇਆ, ਯਾ ਪਰਵਰਦਗਾਰ
ਕਾਜ਼ੀ ਜ਼ਿਆਦੀ ਸੁਨਾਮੀ ਤੋਂ ਵੱਡਾ ਸ਼ਰਈ ਵਿਦਵਾਨ ਤੇ ਪੱਕਾ ਮੁਸਲਮਾਨ ਇਸ ਜਹਾਨ 'ਚ ਕੋਈ ਨਹੀਂ ਸੀ। ਐਡਾ ਵੱਡਾ ਵਿਦਵਾਨ ਵੀ ਤੂੰ ਸਾਡੇ ਕੋਲੋਂ ਲੈ ਗਿਆ। ਜਦੋਂ ਕਦੀ ਮੈਂ ਕੋਈ ਵੱਡਾ ਫੈਸਲਾ ਕਰਨ ਲੱਗਦਾ ਉਦੋਂ ਦੇਰ ਤੱਕ ਸੋਚਦਾ ਰਹਿੰਦਾ ਸਾਂ ਮੇਰਾ ਵੱਡਾ ਭਰਾ ਕਾਜ਼ੀ ਜ਼ਿਆਦੀ ਇਹਦੇ ਬਾਰੇ ਕੀ ਆਖੇਗਾ, ਕੀ ਸੋਚੇਗਾ। ਹੁਣ ਜਦੋਂ ਕਾਜ਼ੀ ਜ਼ਿਆਦੀਨ ਸਾਡੇ ਵਿਚਕਾਰ ਨਹੀਂ ਰਹੇ, ਮੈਂ ਆਪਣੇ ਆਪ ਨੂੰ ਠੀਕ ਕਿਵੇਂ ਰੱਖਾਂਗਾ, ਕਿਉਂਕਿ ਉਹਨਾਂ ਤੋਂ ਬਾਅਦ ਮੈਨੂੰ ਰੋਕਣ ਟੋਕਣ ਵਾਲਾ ਜਹਾਨ 'ਚ ਹੋਰ ਕੋਈ ਹੈ ਹੀ ਨਹੀਂ, ਹੋਰ ਕਿਸੇ ਦੀ ਮੈਂ ਪਰਵਾਹ ਹੀ ਨਹੀਂ ਕੀਤੀ। ਹੇ ਪਰਵਾਦਗਾਰ, ਇਸ ਵੱਡੇ ਸ਼ਰਈ ਅਤੇ ਵਿਦਵਾਨ ਦੀ ਗੈਰ ਹਾਜ਼ਰੀ ਵਿੱਚ ਹੁਣ ਤੂੰ ਮੇਰਾ ਮਾਰਗ ਦਰਸ਼ਨ ਕਰੇਗਾ, ਹੁਣ ਤੂੰ ਮੇਰੇ ਸਿਰ 'ਤੇ ਹੱਥ ਰੱਖੇਗਾ, ਤਾਂ ਮੈਂ ਆਪਣੇ ਆਪ ਨੂੰ ਠੀਕ ਰੱਖ ਪਾਊਂਗਾ, ਮੈਂ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ। ਮਾਨਯੋਗ ਸਾਧ ਸੰਗਤ, ਇਹ ਨੇ ਵੱਡੇ ਤਣਾਅ। ਉਹਨਾਂ ਤੋਂ ਬਾਅਦ ਯਾਨੀ ਕਿ ਤੁਸੀਂ ਇਹ ਦੇਖਣਾ ਕਿ ਇਹ 12ਵੀਂ ਸਦੀ ਦੀਆਂ ਬਾਤਾਂ ਨੇ, ਤਕਰੀਬਨ 800 ਸਾਲ ਬਾਅਦ ਆਪਾਂ ਨੂੰ ਯਾਦ ਕਿਉਂ ਕਰਨ ਲੱਗੇ ਹੋਏ ਹਾਂ, ਕਿਉਂਕਿ ਇਹੋ ਜਿਹੀ ਸਾਨੂੰ ਜਿਹੋ ਜਿਹੀ ਗੁਰੂ ਨਾਨਕ ਦੇਵ ਜੀ ਮਹਾਰਾਜ। ਤੋ ਸਾਧ ਸੰਗਤ, ਮੈਂ ਮੇਰਾ ਮਿੱਤਰ ਸੀ ਪ੍ਰੋਫੈਸਰ ਭੂਸ਼ਣ ਧਿਆਨ ਜੀ, ਪੰਜਾਬੀ ਪੜ੍ਹਾਉਂਦੇ ਸਨ। ਮੈਂ ਉਹਨਾਂ ਨੂੰ ਸਾਖੀ ਦੇ ਵਿੱਚੋਂ ਇੱਕ ਵਾਕਿਆ ਸੁਣਾਇਆ। ਮੈਂ ਇਹ ਸਮਝਦਾ ਸ਼ਾਇਦ ਬਹੁਤ ਵੱਡੇ ਸਨ, ਲੇਕਿਨ ਮੈਨੂੰ ਲੱਗਦਾ ਹੁੰਦਾ ਸੀ ਕਿ ਮੇਰੇ ਨਾਲੋਂ ਵੱਧ ਸਮਝਦਾਰ, ਗੱਲ ਨੂੰ ਮੇਰੇ ਤੋਂ ਵਧੇਰੇ ਚੰਗੀ ਤਰ੍ਹਾਂ ਵਿਆਖਿਆ ਕਰਨ ਦੇ ਸਮਰੱਥ ਸਨ ਪ੍ਰੋਫੈਸਰ ਭੂਸ਼ਣ ਧਿਆਨ ਜੀ, ਬ੍ਰਾਹਮਣ ਸਨ। ਮੈਂ ਉਹਨਾਂ ਨੂੰ ਦੱਸਿਆ ਕਿ ਇੱਕ ਵਾਰ ਵਾਕਿਆ ਅਜਿਹਾ ਵੀ ਹੋਇਆ ਕਿ ਉਦਾਸੀਆਂ ਤੋਂ ਵਾਪਸ ਆਏ ਮਹਾਰਾਜ ਭਾਈ ਮਰਦਾਨਾ ਜੀ ਨੂੰ ਇੱਕ ਪਾਸੇ ਲਿਜਾ ਕੇ ਬੇਬੇ ਨਾਨਕੀ ਜੀ ਨੇ ਕਿਹਾ, ਭਾਈ ਬਾਬਾ ਤਾਂ ਆਪਣਾ ਭੁੱਖਾਂ ਤਰੇਹਾਂ ਰੋੜਾਂ ਤੋਂ ਦੂਰ ਉਹ ਤਿਆਗੀ ਮਹਾਂਪੁਰਖ ਹੋਇਆ, ਪਰ ਭਾਈ ਮੈਨੂੰ ਇਉਂ ਲੱਗਦਾ ਰਿਹਾ ਤੁਹਾਡੀ ਗੈਰ ਹਾਜ਼ਰੀ 'ਚ ਕਿ ਤੂੰ ਮੇਰੇ ਵਰਗਾ ਹੀ ਆ ਮੇਰਾ ਭਰਾ। ਕੀ ਖਾਣ ਨੂੰ ਦਿਲ ਕੀਤਾ ਹੋਏਗਾ, ਕੀ ਪਹਿਨਣ ਨੂੰ ਦਿਲ ਕਰਦਾ ਹੋਏਗਾ, ਕਿਹਨੂੰ ਮਿਲਣ ਨੂੰ ਦਿਲ ਕਰਦਾ ਹੋਏਗਾ, ਮੈਂ ਅਕਸਰ ਸੋਚਦੀ ਰਹਿੰਦੀ ਸਾਂ ਤੁਹਾਡੇ ਬਾਰੇ। ਹੁਣ ਮੁੱਦਤ ਬਾਅਦ ਤੁਸੀਂ ਘਰ ਪਰਤੇ, ਮੈਨੂੰ ਇਹ ਦੱਸੋ ਕੀ ਪਹਿਨਣ ਨੂੰ ਦਿਲ ਕੀਤਾ ਸੀ ਉਹ ਹਾਜ਼ਰ ਕਰਾਂਗੀ, ਕੀ ਖਾਣ ਨੂੰ ਦਿਲ ਕੀਤਾ ਸੀ, ਕੀ ਪੀਣ ਨੂੰ ਦਿਲ ਕੀਤਾ ਸੀ, ਜੋ ਜੋ ਤੁਹਾਡੀਆਂ ਇੱਛਾਵਾਂ ਹਨ ਸੋ ਸੋ ਪੂਰੀਆਂ ਕਰਾਂਗੀ। ਮੁਸ਼ਕਲ ਨਾਲ ਬੜੀਆਂ ਉਡੀਕਾਂ ਬਾਅਦ ਇਹ ਦਿਨ ਆਇਆ ਜੋ ਤੁਸਾਂ ਦੇ ਦੀਦਾਰ ਹੋਏ। ਭਾਈ ਮਰਦਾਨੇ ਕਹਿਆ, ਬੇਬੇ ਜੇ ਅਸਾਂ ਪਰ ਮਿਹਰਬਾਨ ਹੈ ਤਾਂ ਫਿਰ ਕਿਉਂ ਕਰ, ਅਸਾਂ ਦੀ ਰਬਾਬ ਪੁਰਾਣੀ ਹੋ ਗਈ ਹੈ, ਮਿਹਰਬਾਨ ਹੋਵੋ ਨਵੀਂ ਰਬਾਬ ਖਰੀਦ ਕੇ ਦਿਓ। ਇਹ ਗੱਲ ਜਦੋਂ ਮੈਂ ਪ੍ਰੋਫੈਸਰ ਭੂਸ਼ਣ ਧਿਆਨਪੁਰੀ ਨੂੰ ਸੁਣਾਈ, ਸੁਣਨ ਤੋਂ ਬਾਅਦ ਮੈਨੂੰ ਕਹਿਣ ਲੱਗੇ ਇਹਦਾ ਪਤਾ ਕੀ ਅਰਥ ਹੈ। ਮੈਂ ਕਿਹਾ ਜੀ ਜਿੰਨੀ ਕੁ ਮੈਨੂੰ ਸਮਝ ਸੀ ਮੈਂ ਤੁਹਾਨੂੰ ਸਾਖੀ ਸੁਣਾ ਦਿੱਤੀ, ਇਹਦੇ ਤੋਂ ਅੱਗੋਂ ਅਰਥ ਕੀ ਨੇ ਇਹ ਤੁਸੀਂ ਦੱਸੋ ਮੈਨੂੰ। ਕਹਿੰਦੇ ਵੱਡੇ ਜਦੋਂ ਵੱਡਿਆਂ ਨਾਲ ਗੱਲਾਂ ਕਰਦੇ ਨੇ ਨਾ, ਉਹ ਸੰਕੇਤਾਂ ਨਾਲ, ਇਸ਼ਾਰਿਆਂ ਨਾਲ, ਮੈਟਾਫਰਜ਼ ਨਾਲ ਗੱਲਾਂ ਕਰਦੇ ਹੁੰਦੇ ਨੇ। ਬੇਬੇ ਨਾਨਕੀ ਜੀ ਨੇ ਜਦੋਂ ਖਾਣ ਪੀਣ ਅਤੇ ਪਹਿਨਣ ਬਾਰੇ ਪੁੱਛਿਆ ਭਾਈ ਮਰਦਾਨਾ ਜੀ ਨੂੰ, ਉਹਨਾਂ ਨੇ ਰਬਾਬ ਦੀ ਮੰਗ ਕਰਕੇ ਇਹ ਸਾਬਤ ਕੀਤਾ ਕਿ ਸਾਨੂੰ ਵੀ ਖਾਣ ਪੀਣ ਅਤੇ ਪਹਿਨਣ ਦੀ ਕੋਈ ਜ਼ਰੂਰਤ ਨਹੀਂ। ਇੱਕ ਤਾਂ ਇਹ ਸੰਕੇਤ ਦਿੱਤਾ, ਦੂਸਰਾ ਸੰਕੇਤ ਇਹ ਦਿੱਤਾ ਕਿ ਅਸੀਂ ਫਿਰ ਜਾਵਾਂਗੇ ਦੁਬਾਰਾ ਫਿਰ। ਇੱਕ ਤਾਂ ਮੈਂ ਉਹਨਾਂ ਤੋਂ ਇਹ ਗੱਲ ਸਿੱਖੀ ਭੂਸ਼ਣ ਧਿਆਨਪੁਰੀ ਜੀ ਤੋਂ, ਦੂਜੀ ਇੱਕ ਹੋਰ ਗੱਲ ਵੀ ਸਿੱਖੀ। ਬੇਬੇ ਨਾਨਕੀ ਜੀ ਨੇ ਸੁਨੇਹਾ ਭੇਜਿਆ ਮੋਦੀਖਾਨੇ 'ਚ ਕਿ ਭਾਈ ਘਰ ਪੁੱਜੋ, ਜ਼ਰੂਰੀ ਗੱਲ ਕਰਨੀ ਹੈ। ਸਾਖੀ 'ਚ ਲਿਖਿਆ ਜੀ, ਭੈਣ ਦਾ ਸੁਨੇਹਾ ਮਿਲਿਆ, ਤੇਜ਼ ਕਦਮੀ ਬਾਬਾ ਬੇਬੇ ਨਾਨਕੀ ਜੀ ਦੇ ਘਰ ਵੱਲ ਚੱਲਿਆ। ਰਸਤੇ ਵਿੱਚ ਹੱਟੀ ਦੇਖੀ ਤਾਂ ਖਿਆਲ ਆਇਆ ਭੈਣ ਦੇ ਘਰ ਚੱਲਿਆ ਹਾਂ, ਕੁਝ ਖਾਣ ਵਾਸਤੇ ਲਿਜਾਣਾ ਚਾਹੀਦਾ ਹੈ। ਵੈਸੇ ਖਿਆਲ ਨਹੀਂ ਸੀ, ਰਸਤੇ ਵਿੱਚ ਹੱਟੀ ਆਈ ਤਾਂ ਖਿਆਲ ਆਇਆ ਭੈਣ ਦੇ ਘਰ ਚੱਲਿਆ ਹਾਂ, ਕੁਛ ਨਾ ਕੁਛ ਖਾਣ ਵਾਸਤੇ ਲਿਜਾਣਾ ਚਾਹੀਦਾ। ਝੋਲੀ ਵਿੱਚ ਪਤਾਸੇ ਪੁਆਏ ਅਤੇ ਭੈਣ ਦੇ ਘਰ ਵੱਲ ਬਾਬਾ ਚੱਲਿਆ। ਮੈਂ ਪ੍ਰੋਫੈਸਰ ਧਿਆਨਪੁਰੀ ਜੀ ਨੂੰ ਪੁੱਛਿਆ ਕਿ ਅਸੀਂ ਜਦੋਂ ਨਿੱਕੇ ਹੁੰਦੇ ਸਾਂ ਤਾਂ ਝੋਲੀ ਦਾ ਅਰਥ ਸਾਡਾ ਹੁੰਦਾ ਸੀ ਕਿ ਕਮੀਜ਼ ਦਾ ਅਗਲਾ ਹਿੱਸਾ ਜਿਹੜਾ ਉਹਦੇ ਵਿੱਚ ਅਸੀਂ ਦਾਣੇ ਪਾ ਕੇ ਲਿਜਾਂਦੇ ਹੁੰਦੇ ਸੀ। ਬੇਸ਼ੱਕ ਭੱਠੀ ਤੋਂ ਦਾਣੇ ਬਣਾਉਣੇ ਹੁੰਦੇ ਜਾਂ ਫਿਰ ਅਸੀਂ ਕੋਈ ਚੀਜ਼ ਲੈਣੀ ਹੁੰਦੀ, ਖਰੀਦਣੀ ਹੁੰਦੀ, ਪੈਸੇ ਨਹੀਂ ਹੁੰਦੇ ਸਨ ਸਾਡੇ ਕੋਲ,
ਅਸੀਂ ਕੋਈ ਸ਼ਾਹੀ ਖਰੀਦਣੀ ਹੈ, ਕਲਮ ਖਰੀਦਣੀ ਹੈ, ਜਾਂ ਖਾਣ ਦੀਆਂ ਖੰਡ ਦੀਆਂ ਗੋਲੀਆਂ ਖਰੀਦਣੀਆਂ ਨੇ, ਤਾਂ ਫਿਰ ਝੋਲੀ 'ਚ ਦਾਣੇ ਪਾ ਕੇ ਬਾਣੀ ਦੀ ਦੁਕਾਨ 'ਤੇ ਜਾਂਦੇ ਹੋ ਅਤੇ ਪਗੜੇ 'ਚ ਪਾਉਂਦੇ, ਉਹ ਤੋਲਦਾ, ਫਿਰ ਉਹਦੇ ਹਿਸਾਬ ਦੇ ਵਿੱਚ ਜੋ ਸਮਾਨ ਆਉਂਦਾ ਉਹ ਖਰੀਦ ਕੇ ਅਸੀਂ ਲੈ ਕੇ ਆਉਂਦੇ। ਤਾਂ ਮੈਂ ਸਵਾਲ ਇਹ ਕੀਤਾ ਕਿ ਕੀ ਬਾਬਾ ਜੀ ਨੇ ਆਪਣੇ ਕਮੀਜ਼ ਦੀ ਝੋਲੀ 'ਚ ਦਾ ਤਾਸੇ ਪਾਏ ਹੋਣਗੇ? ਮੈਨੂੰ ਭੂਸ਼ਣ ਜੀ ਨੇ ਦੱਸਿਆ, ਕਹਿੰਦੇ ਨਹੀਂ ਨਹੀਂ, ਇਹ ਤੁਹਾਡੇ ਇਲਾਕੇ 'ਚ ਕਮੀਜ਼ ਦੇ ਅਗਲੇ ਹਿੱਸੇ ਨੂੰ ਝੋਲੀ ਆਖਿਆ ਜਾਂਦਾ ਹੋਵੇਗਾ, ਸਾਡੇ ਇਲਾਕੇ 'ਚ ਮੋਢੇ 'ਤੇ ਜਿਹੜਾ ਪਰਨਾ ਰੱਖਿਆ ਹੈ ਜਾਂ ਨੱਕ ਦੁਆਲੇ ਜਿਹੜਾ ਪਰਨਾ ਅਸੀਂ ਲਪੇਟਿਆ ਹੋਇਆ ਉਹਦਾ ਪੱਲਾ ਜਿਹੜਾ ਉਹਨੂੰ ਵੀ ਝੋਲੀ ਆਖਦੇ ਨੇ, ਨੰਬਰ ਇੱਕ। ਨੰਬਰ ਦੋ, ਮਾਵਾਂ ਆਪਣੇ ਬੱਚਿਆਂ ਦੀ ਸਲਾਮਤੀ ਵਾਸਤੇ ਰੱਬ ਸੱਜੇ ਅੱਗੇ ਆਪਣੀ ਚੁੰਨੀ ਦੀ ਝੋਲੀ ਅੜਦੀਆਂ। ਤਾਂ ਝੋਲੀ ਹੈ ਜਿਹੜੀ ਕੋਈ ਵੀ ਕੱਪੜੇ ਦਾ ਉਹ ਟੁਕੜਾ ਜਿਹਦੇ ਵਿੱਚ ਅਸੀਂ ਕੋਈ ਵਸਤੂ ਪਵਾਈਏ, ਅਰਥ ਜਿਹੜੇ ਆਪ ਬਣਾਉਂਦੇ ਹੋਣ ਪੁੱਛ ਲੈਣੇ ਚਾਹੀਦੇ ਨੇ, ਪੁੱਛਣ 'ਚ ਕੀ ਹੱਦ ਤੱਕ, ਇਹਦੇ 'ਚ ਕੱਢ ਕੇ ਸੀ ਵੱਡਿਆਂ ਦੀਆਂ ਗੱਲਾਂ ਨੇ, ਸਾਰੀ ਗੱਲਾਂ ਆਪਾਂ ਨੂੰ ਇਕੱਲਿਆਂ ਥੋੜ੍ਹਾ ਸਮਝ ਆਉਣਗੀਆਂ। ਲੇਕਿਨ ਬੇਬੇ ਨਾਨਕੀ ਜੀ ਦੇ ਘਰ ਦੇ ਪਤਾਸੇ ਬਰਤਨ 'ਚ ਪਾਏ, ਮੱਥਾ ਟੇਕਿਆ, ਪਹਿਲੋਂ ਦੱਸ ਚੁੱਕਿਆ ਵੀ ਅਕਸਰ ਇਹ ਹੁੰਦਾ ਸੀ ਕਿ ਬੇਬੇ ਨਾਨਕੀ ਜੀ ਝੁੱਕ ਕੇ ਬਾਬਾ ਜੀ ਦੇ ਚਰਨ ਛੋਹਣੇ ਚਾਹੁੰਦੇ ਹੁੰਦੇ ਸਨ, ਹਮੇਸ਼ਾ ਹੀ ਹੁੰਦਾ। ਗੁਰੂ ਨਾਨਕ ਸਾਹਿਬ ਮਹਾਰਾਜ ਬੇਬੇ ਨਾਨਕੀ ਦਾ ਮੱਥਾ ਆਪਣੇ ਹੱਥਾਂ ਵਿੱਚ ਥੰਮਦੇ ਅਤੇ ਬੋਲ ਕੀ ਹੁੰਦੇ, ਨਾ ਬੇਬੇ ਤੂੰ ਅਸਾਂ ਥੀ ਵੱਡੀ ਹੈ ਔਰ ਪਰਮੇਸ਼ਰ ਕੀ ਪਿਆਰੀ ਵੀ, ਤੂੰ ਜੋ ਅਸਾਂ ਦੇ ਪੈਰਾਂ ਵੱਲ ਦੇਖਦੀ ਹੈ ਅਸਾਂ ਨੂੰ ਆਪਣੇ ਵਿੱਚ ਵੱਡਾ ਔਗਣ ਲੱਗਦਾ ਹੈ। ਬੇਬੇ ਜੀ ਕਿਹਾ ਕਰਦੇ, ਭਾਈ ਸੱਚ ਆਖਦੀ ਹਾਂ, ਤੂੰ ਸਾਨੂੰ ਭਰਾ ਕਰਕੇ ਨਹੀਂ ਜਾਣਦੀ, ਪਰਮੇਸ਼ਰ ਕਰਕੇ ਜਾਣਦੀ ਹੈ। ਇਹ ਤਾਂ ਆਮ ਹੋਈ ਨਾ ਗੱਲ, ਲੇਕਿਨ ਜਿਹੜੀ ਆਪਣੀ ਸਾਖੀ ਚੱਲੀ ਹੋਈ ਸੀ ਕਿ ਬੇਬੇ ਨਾਨਕੀ ਜੀ ਨੇ ਸੁਨੇਹਾ ਦਿੱਤਾ, ਘਰ ਪੁੱਜੋ, ਮਹਾਰਾਜ ਪਹੁੰਚੇ, ਬੈਠੇ, ਬੇਬੇ ਨਾਨਕੀ ਜੀ ਕਹਿਣ ਲੱਗੇ, ਮਹੀਨੇ ਬੀਤ ਜਾਂਦੇ ਹਨ, ਅਸਾਂ ਦਾ ਪਿਆਰ ਨਹੀਂ ਆਉਂਦਾ, ਤੂੰ ਸਾਨੂੰ ਇੰਨੀ ਇੰਨੀ ਦੇਰ ਤੱਕ ਵੱਡੀ ਭੈਣ ਨੂੰ ਮਿਲਣ ਨਹੀਂ ਆਉਂਦੇ। ਬਾਬੇ ਕਹਿਆ, ਬੇਬੇ ਜਿਵੇਂ ਬੁਲਾਇਆ ਹਾਂ ਤਿਵੇਂ ਆਖ, ਇੱਧਰ ਉੱਧਰ ਦੀਆਂ ਕਰਨਾ ਹੀ। ਹੋਇਆ ਕੀ ਸੀ, ਜਦੋਂ ਮੋਦੀ ਖਾਨੇ 'ਚ 13-13 ਆ ਕੇ ਖਜ਼ਾਨਾ ਲੋੜਵੰਦਾਂ 'ਚ ਪੜਤਾਲ ਲੱਗ ਗਏ ਸੀ ਅਤੇ ਬਾਅਦ ਦੇ ਵਿੱਚ 44 ਕਮੇਟੀ ਬੈਠੀ ਸੀ, ਪੜਤਾਲ ਹੋਈ ਸੀ, ਇਹ ਉਹਨਾਂ ਦਿਨਾਂ ਦੀ ਗੱਲ ਹੈ। ਜੇ ਅੱਜ ਦੀ ਬੋਲੀ 'ਚ ਕਹੀਏ ਤਾਂ ਕੁਛ ਸਮੇਂ ਵਾਸਤੇ ਗੁਰੂ ਨਾਨਕ ਦੇਵ ਜੀ ਨੂੰ ਸਸਪੈਂਡ ਕੀਤਾ ਗਿਆ ਸੀ ਨੌਕਰੀ ਤੋਂ, ਇਹ ਆਪਾਂ ਨੂੰ ਸਾਖੀਆਂ ਦੱਸਦੀਆਂ। ਤਾਂ ਬੇਬੇ ਨਾਨਕੀ ਜੀ ਫਿਕਰਮੰਦ ਹੋਏ, ਕਹਿਣ ਲੱਗੇ, ਯਾਨੀ ਬੋਲ ਕੀ ਨੇ ਬੇਬੇ ਨਾਨਕੀ ਜੀ ਨੂੰ ਹਾਲ ਚਾਲ ਪੁੱਛਦੇ ਨੇ। ਬਾਬੇ ਕਹਿਆ, ਬੇਬੇ ਜਿਵੇਂ ਬੁਲਾਇਆ ਹਾਂ ਤਿਵੇਂ ਆਖ, ਇੱਧਰ ਉੱਧਰ ਦੀਆਂ ਕਰਨਾ ਜੀ, ਹੋਰ ਸਮਾਂ ਨਹੀਂ ਆਪਾਂ ਇੱਧਰ ਉੱਧਰ ਜ਼ਾਇਆ ਕਰਨਾ, ਕੋਈ ਗੱਲ ਹੈ ਜਿਹਦੇ ਕਰਕੇ ਤੁਸੀਂ ਮੈਨੂੰ ਅੱਜ ਬੁਲਾਇਆ, ਉਹੀ ਗੱਲ ਕਰੋ। ਬੇਬੇ ਕਹਿਆ, ਭਾਈ ਫਿਰ ਤੂੰ ਸਾਨੂੰ ਜ਼ਿੰਮੇਵਾਰੀ ਤਾਂ ਨਿਭਾਉਣੀ ਬਣਦੀ ਸੀ ਨਾ, ਨਵਾਬ ਦੌਲਤ ਖਾਨ ਨੇ ਬਹੁਤ ਇੱਜ਼ਤ ਨਾਲ ਬੜੀ ਵੱਡੀ ਨੌਕਰੀ ਦਿੱਤੀ ਸੀ ਤੁਸਾਂ ਕੋਲ, ਉਸ ਵਿੱਚ ਜ਼ਿੰਮੇਵਾਰੀ ਨਾਲ ਕੰਮ ਕਰਨਾ ਚਾਹੀਦਾ ਸੀ। ਬਾਬੇ ਕਹੇਗਾ, ਬੇਬੇ ਫਿਕਰ ਰਾਂਚਿਤ ਨਾ ਕਰ, ਆਖਰ ਨਤੀਜਾ ਆਏਗਾ ਤਾਂ ਸਹੀ ਆਏਗਾ, ਫਿਕਰ ਰਾਂਚਿਤ ਮਾਤਰ ਨਾ ਕਰ। ਪਰ ਬੇਬੇ ਇਹ ਗੱਲ ਅੱਜ ਹੀ ਦੱਸ ਦਿੰਦਾ ਹਾਂ, ਨਤੀਜਾ ਤਾਂ ਆਏਗਾ ਠੀਕ, ਪਰ ਨਤੀਜਾ ਆਉਣ ਪਿੱਛੋਂ ਫਿਰ ਇਸ ਨਵਾਬ ਦੀ ਨੌਕਰੀ ਨਹੀਂ ਕਰਾਂਗੇ, ਫਿਰ ਸੁਲਤਾਨਾਂ ਦੇ ਸੁਲਤਾਨ ਦੀ ਚਾਕਰੀ ਕਰਾਂਗੇ। ਸਾਧ ਸੰਗਤ ਆਪਾਂ ਨੂੰ ਪਤਾ ਇਸ ਗੱਲ ਦਾ, ਪੜਤਾਲ ਤੋਂ ਬਾਅਦ ਨਤੀਜਾ ਕੀ ਆਇਆ ਸਾਹਮਣੇ, 37 ਰੁਪਈਏ ਗੁਰੂ ਨਾਨਕ ਦੇਵ ਜੀ ਦੇ ਸਟੇਟ ਵੱਲ ਬਣਦੇ ਸਨ ਲੈਣੇ, ਸਟੇਟ ਤੋਂ ਲੈਣੇ ਨਿਕਲੇ। ਬਾਬਾ ਜੀ ਕੋਲ ਸੁਨੇਹਾ ਭੇਜਿਆ ਦੌਲਤ ਖਾਨ ਨੇ, ਆਓ ਜੀ ਆਪਣੀ ਜ਼ਿੰਮੇਵਾਰੀ ਸੰਭਾਲੋ। ਮਹਾਰਾਜ ਨੇ ਫਰਮਾਇਆ, ਹੁਣ ਨੌਕਰੀ ਨਹੀਂ ਕਰਨੀ। ਭਾਈ ਜੈ ਰਾਮ ਜੀ ਨੂੰ ਸੱਦਿਆ, ਬੇਬੇ ਨਾਨਕੀ ਜੀ ਦੇ ਪਤੀ ਨੂੰ, ਰੈਵਨਿਊ ਅਫਸਰ ਸਨ ਨਾ ਸਟੇਟ ਦੇ। ਭਾਈ ਜੈ ਰਾਮ ਜੀ ਨੂੰ ਕਹਿਣ ਲੱਗੇ ਕਿ ਅਸੀਂ ਸੁਨੇਹਾ ਭੇਜਿਆ ਸੀ, ਉਹਨਾਂ ਨੇ ਡਿਊਟੀ 'ਤੇ ਆਉਣ ਤੋਂ ਇਨਕਾਰ ਕਰ ਦਿੱਤਾ, ਤੁਸੀਂ ਸਮਝਾਓ। ਭਾਈ ਜੈ ਰਾਮ ਜੀ ਨੇ ਕਿਹਾ, ਜੀ ਮੈਂ ਇਹ ਗੱਲ ਕਰ ਚੁੱਕਾ ਹਾਂ, ਮੰਨਦੇ ਨਹੀਂ, ਸਗੋਂ 37 ਰੁਪਈਏ ਜੋ ਮਹਾਰਾਜ ਨੇ ਲੈਣੇ ਸਨ ਸਟੇਟ ਤੋਂ, ਉਹਨਾਂ ਨੇ ਕਿਹਾ ਹੈ ਕਿ ਉਹ ਆਪਣੇ ਖਜ਼ਾਨੇ ਵਿੱਚ ਜਮ੍ਹਾਂ ਕਰ ਲੈਣੇ।
ਜੇ ਕਦੇ ਘਾਟਾ ਪਿਆ ਤਾਂ ਉਹ ਘਾਟਾ ਤੁਸਾਂ ਦਾ ਪਰਵਰਦਗਾਰ ਪੂਰਾ ਕਰੇਗਾ। ਮਨਾਉਣ ਦੇ ਬਾਵਜੂਦ ਗੁਰੂ ਮਹਾਰਾਜ ਨੇ ਨੌਕਰੀ ਜਾਇਨ ਨਹੀਂ ਕੀਤੀ। ਇਹਦੇ ਵਿੱਚ ਇੱਕ ਪ੍ਰਸੰਗ ਵੇਈ ਨਦੀ ਵਿੱਚ ਪ੍ਰਵੇਸ਼ ਕਰਨ ਦਾ, ਅਲੋਪ ਤਿੰਨ ਦਿਨ ਲਈ ਅਲੋਪ ਹੋ ਜਾਣ ਦਾ, ਉਹ ਆਪ ਜੀ ਨੇ ਸੁਣਿਆ ਹੋਇਆ। ਮੈਂ ਸਾਖੀ ਨਹੀਂ ਸੁਣਾਉਣੀ, ਮੈਂ ਸਿਰਫ ਉਸ ਸਾਖੀ ਤੋਂ ਬਾਅਦ ਤਿੰਨ ਸ਼ਖਸਾਂ ਦੇ ਬੋਲ ਨੇ ਜਿਹੜੇ ਉਹ ਤੁਹਾਡੇ ਅੱਗੇ ਰੱਖੇ ਨੇ ਕਿ ਕਿਹਨੇ ਕੀ ਆਖਿਆ ਸੀ। ਸਭ ਤੋਂ ਪਹਿਲਾਂ ਤਾਂ ਇਹ ਕਿ ਨਵਾਬ ਦੌਲਤ ਖਾਨ ਨੇ ਗੋਤਾਖੋਰ ਬੁਲਵਾਏ। ਸਾਖੀਕਾਰ ਮਿਲਦਾ ਜਾਲ ਸੁੱਟੇ ਗਏ, ਦਰਿਆ ਹੁੰਝਿਆ ਗਿਆ, ਦਰਿਆ ਹੰਘਾਲਿਆ ਗਿਆ। ਇਹ ਲਫ਼ਜ਼ ਨਹੀਂ ਸਾਖੀਕਾਰ ਦੇ, ਦਰਿਆ ਹੁੰਝਿਆ ਅਤੇ ਹੰਘਾਲਿਆ ਗਿਆ। ਬੇਚੈਨ ਦੌਲਤ ਖਾਨ ਭਾਈ ਜੈ ਰਾਮ ਜੀ ਨੂੰ ਕਹਿਣ ਲੱਗਾ, ਯਾਰੋ ਨਾਨਕ ਨਾ ਮਿਲੇ ਨਾ ਸਹੀ, ਨਾਨਕ ਕਲੂਤ ਤਾਂ ਮਿਲੇ ਲਾਸ਼ ਤਾਂ ਮਿਲੇ। ਚਲੋ ਭਾਈ ਪਰਵਰਦਗਾਰ ਅੱਗੇ ਕਿਸੇ ਦਾ ਜ਼ੋਰ ਨਹੀਂ, ਜਾਓ ਘਰਾਂ ਨੂੰ ਜਾਓ। ਬੇਬੇ ਨਾਨਕੀ ਕੋਲ ਉਦਾਸ ਬੀਬੀਆਂ ਗਈਆਂ, ਬੇਬੇ ਤੇਰਾ ਭਰਾ ਡੁੱਬ ਮੋਇਆ ਹੈ। ਬੇਬੇ ਨਾਨਕੀ ਕਹਿਆ, ਨਾ ਭੈਣ ਨਾ, ਉਹ ਜੋ ਫੁੱਲ ਦੁਨੀਆ ਕੋ ਤਾਰਨ ਆਇਆ ਹੈ ਨਹੀਂ ਡੁੱਬ ਸਕਦਾ। ਫਿਰ ਲੋਕ ਭਾਈ ਮਰਦਾਨਾ ਜੀ ਕੋਲ ਗਏ। ਭਾਈ ਮਰਦਾਨਾ ਜੀ ਦੇ ਸਾਹਮਣੇ ਮਹਾਰਾਜ ਦੇ ਵਸਤਰ ਪਏ ਸਨ। ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਉੱਠੋ ਭਾਈ, ਹੁਣ ਸਬਰ ਕਰੋ, ਹੁਣ ਕਿਸ ਦਾ ਇੰਤਜ਼ਾਰ। ਭਾਈ ਮਰਦਾਨਾ ਨੇ ਕਹਿਆ, ਅਸਾਨੂੰ ਇਹ ਆਖਿਆ ਸੀ ਬਾਬਾ ਜੀ ਨੇ, ਤੂੰ ਇਹਨਾਂ ਵਸਤਰਾਂ ਦੇ ਲਾ ਕੇ ਬੈਠ, ਮੈਂ ਝੱਬਦੇ ਆਇਆ, ਹੁਣੀ ਆਇਆ, ਜਲਦੀ ਆਇਆ, ਇੱਥੇ ਬੈਠਾ ਹਾਂ, ਆਉਣਗੇ, ਅਸਾਨੂੰ ਯਕੀਨ ਹੈ ਦਿਨਾਂ ਦਾ ਸਿਦਕ ਵਾਂਗਾ। ਇੱਕ ਬੇਬੇ ਨਾਨਕੀ ਜੀ, ਇੱਕ ਭਾਈ ਮਰਦਾਨਾ ਜੀ, ਬਾਕੀ ਸਾਰਾ ਜਹਾਨ ਡੋਲ ਗਿਆ ਸੀ, ਸਮੇਤ ਦੌਲਤ ਖਾਨ ਦੇ, ਸਮੇਤ ਭਾਈ ਜੈ ਰਾਮ ਜੀ ਦੇ, ਉਦਾਸ ਸਨ ਸਾਰੇ, ਲੇਕਿਨ ਭਰੋਸਾ ਸੀ ਸੰਸਾਰ 'ਚ ਦੋ ਸ਼ਖਸਾਂ। ਤੀਸਰੇ ਦਿਨ ਵੇਈ ਨਦੀ 'ਚੋਂ ਬਾਹਰ ਆਏ, ਫਿਰ ਆਪਾਂ ਨੂੰ ਪਤਾ ਹੈ ਉਹਦੇ ਤੋਂ ਬਾਅਦ ਪ੍ਰਸੰਗ ਕੀ ਹੋਏ, ਉਹ ਮੈਂ ਦੁਹਰਾਵਾਂਗਾ ਨਹੀਂ। ਜਿਹੜੀਆਂ ਗੱਲਾਂ ਸੰਗਤ ਨੇ ਸੁਣ ਰੱਖੀਆਂ ਨੇ ਉਹ ਮੈਂ ਆਪ ਜੀ ਅੱਗੇ ਦੂਸਰੀ ਤੀਸਰੀ ਚੌਥੀ ਵਾਰ ਨਹੀਂ ਰੱਖਾਂਗਾ। ਇੱਕ ਗੱਲ ਜਿਹੜੀ ਬਹੁਤ ਜ਼ਰੂਰੀ ਉਹ ਇਹ ਕਿ ਦੂਸਰੀ ਵਾਰ ਫਿਰ ਇਸ ਤਰ੍ਹਾਂ ਹੋਇਆ, ਗੁਰੂ ਨਾਨਕ ਦੇਵ ਜੀ ਅਜੇ ਉਦਾਸੀ 'ਤੇ ਗਏ ਨਹੀਂ ਸਨ, ਨੌਕਰੀ ਛੱਡ ਦਿੱਤੀ ਸੀ, ਲੇਕਿਨ ਬੇਬੇ ਨਾਨਕੀ ਜੀ ਨੂੰ ਪਤਾ ਲੱਗ ਗਿਆ ਸੀ ਇਸ ਗੱਲ ਦਾ ਕਿ ਜਾਣਾ ਉਹਨਾਂ ਨੇ ਦੂਰ ਦੇਸਾਂ 'ਤੇ ਰੱਖਣ ਵਾਸਤੇ। ਸੁਨੇਹਾ ਭੇਜਿਆ ਕਿ ਆਓ ਘਰ ਅਤੇ ਮਿਲੋ। ਪਹੁੰਚ ਗਏ, ਦੱਸ ਬੇਬੇ ਕਿ ਮੈਂ ਬੁਲਾਇਆ ਹਾਂ। ਬੇਬੇ ਨਾਨਕੀ ਕਹਿਆ, ਤੁਸਾਂ ਨੂੰ ਗੱਲ ਆਖਣੀ ਹੈ, ਇੱਕ ਮੰਨਣੀ ਪਵੇਗੀ। ਬਾਬੇ ਕਹਿਆ, ਇੱਕ ਨਹੀਂ ਬੇਬੇ, ਹਜ਼ਾਰ ਹੁਕਮ ਦੇ ਹਜ਼ਾਰ ਮੰਨਾਂਗਾ। ਬੇਬੇ ਕਹਿਆ, ਤੁਸਾਂ ਦੇ ਬਾਲ ਆਪਣੀ ਗੋਦ ਵਿੱਚ ਖਿਡਾਉਣਾ ਰੋਚਦੀ ਹਾਂ, ਤੁਸਾਂ ਦੇ ਬਾਲ ਆਪਣੀ ਗੋਦ ਵਿੱਚ ਖਿਡਾਉਣਾ ਰੋਚਦੀ ਹਾਂ। ਬਾਬਾ ਹੱਸ ਪਿਆ ਔਰ ਕਹਿਆ, ਬੇਬੇ ਅਸੀਂ ਤਾਂ ਡਰ ਹੀ ਗਏ ਸਾਂ, ਪਤਾ ਨਹੀਂ ਸਾਡੀ ਵੱਡੀ ਭੈਣ ਨੇ ਕੀ ਹੁਕਮ ਦੇਣਾ ਹੈ, ਇਹ ਤਾਂ ਕੋਈ ਗੱਲ ਹੀ ਨਹੀਂ, ਤੁਸਾਂ ਦੀ ਇੱਛਾ ਪੂਰੀ ਹੋ ਗਈ। ਵੱਡਾ ਹੁਕਮ ਸਹਿਜ ਸੁਭਾਅ ਸਵੀਕਾਰ। ਇਹ ਇਸ ਕਰਕੇ ਗੱਲ ਸੁਣਾਈ ਆਪ ਜੀ ਨੂੰ ਮਾਣਯੋਗ ਸਾਧ ਸੰਗਤ ਕਿ ਬੇਬੇ ਨਾਨਕੀ ਜੀ ਦੇ ਸੰਤਾਨ ਨਹੀਂ ਸੀ ਹੋਈ। ਬੇਬੇ ਨਾਨਕੀ ਜੀ ਉਹ ਸ਼ਖਸ ਹਨ ਜਿਹਨਾਂ ਬਾਰੇ ਹੁਣੀ ਆਪ ਜੀ ਨੇ ਸ਼ਰਵਣ ਕੀਤਾ ਕਿ ਤੁਸਾਂ ਨੂੰ ਭਰਾ ਕਰਕੇ ਨਹੀਂ ਪਰਮੇਸ਼ਰ ਕਰਕੇ ਜਾਣਦੇ ਹਾਂ। ਬੇਬੇ ਨਾਨਕੀ ਜੀ ਨੇ ਆਪਣੀ ਗੋਦ ਵਿੱਚ ਆਪਣਾ ਬਾਲ ਖੇਡੇ, ਇਹ ਮੰਗ ਨਹੀਂ ਕੀਤੀ ਕਦੇ ਮਹਾਰਾਜ ਨੂੰ। ਵਾਕ ਕੀ ਹੈ, ਤੁਸਾਂ ਦੇ ਬਾਲ ਆਪਣੀ ਗੋਦ ਵਿੱਚ ਖਿਡਾਉਣਾ ਰੋਚਦੀ ਹਾਂ, ਕਿਉਂਕਿ ਘਰ ਸੰਤਾਨ ਨਹੀਂ ਸੀ। ਇਸ ਕਰਕੇ ਬਾਬਾ ਸ੍ਰੀ ਚੰਦ ਜੀ ਨੂੰ ਮਾਣਯੋਗ ਸਾਧ ਸੰਗਤ ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੇ ਗੋਦ ਲਿਆ ਸੀ। ਜਦੋਂ ਭਾਈ ਮਰਦਾਨਾ ਜੀ ਤਿਆਰ ਨਹੀਂ ਹੋ ਰਹੇ ਸਨ ਨਾ ਮਹਾਰਾਜ ਨਾਲ ਉਦਾਸੀ ਉੱਤੇ ਜਾਣ ਲਈ, ਤਾਂ ਭਾਈ ਮਰਦਾਨਾ ਜੀ ਆਏ ਘਰ ਅਤੇ ਦੱਸਿਆ ਕਿ ਬੇਬੇ ਬਾਬਾ ਨੇ ਫੈਸਲਾ ਕੀਤਾ ਹੈ ਕਿ ਉਹ ਦੂਰ ਦੇਸਾਂ ਵਿੱਚ ਰਟਨ ਕਰਨ ਜਾਣਗੇ, ਮੈਂ ਚੱਲਿਆ ਹਾਂ ਤਲਵੰਡੀ, ਮਾਪਿਆਂ ਨੂੰ ਕੋਈ ਸੁਨੇਹਾ ਦੇਣਾ ਹੋਵੇ ਹੁਕਮ ਕਰੋ। ਬੇਬੇ ਨਾਨਕੀ ਜੀ ਦਾ ਦਿਲ ਲੋੜ ਤੋਂ ਵੱਧ ਤਰਪ ਗਿਆ, ਰੋਣ ਲੱਗੇ।
ਕੋਰਟ ਚ ਭਾਈ ਜੈ ਰਾਮ ਜੀ ਨੂੰ ਜਦੋਂ ਪਤਾ ਲੱਗਾ ਇਸ ਗੱਲ ਦਾ, ਅਦਾਲਤ ਦਾ ਕੰਮ ਵਿਚਕਾਰ ਛੱਡ ਕੇ ਆਪਣੇ ਘਰ ਆਏ। ਬੇਬੇ ਨਾਨਕੀ ਜੀ ਦਸ਼ਾ ਦੇਖੀ, ਬਹੁਤ ਪਿਆਰੇ ਬੋਲ ਹਨ ਜੀ ਸਾਰਿਆਂ ਦੇ, ਖਾਸ ਕਰਕੇ ਬੀਬੀਆਂ ਦੇ ਸੁਣਨ ਵਾਲੇ ਬੋਲ ਨੇ, 500 ਸਾਲ ਪੁਰਾਣੇ ਬੋਲ। ਅਸੀਂ ਵੁਮੈਨ ਲਿਬਰੇਸ਼ਨ, ਜੈਂਡਰ ਰਾਈਟਸ, ਜੈਂਡਰ ਇਕੁਆਲਿਟੀ, ਆਪਾਂ ਕਿੰਨੇ ਸੈਮੀਨਾਰ ਕਰਦੇ ਹਾਂ, ਇਹਦੇ ਬਾਅਦ ਵਿਵਾਦ ਹੁੰਦੇ ਨੇ, ਵਿਚਾਰਾਂ ਹੁੰਦੇ ਨੇ, ਕੋਈ ਫਰਕ ਨਹੀਂ ਬੀਬੀ 'ਚ ਅਤੇ ਬੱਚੇ 'ਚ। ਇਹ ਗੱਲਾਂ ਜਿਹੜੀਆਂ ਆਪਾਂ ਅੱਜ ਕਰਨ ਲੱਗੇ ਹੋਏ ਹਾਂ, ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਵਿੱਚ ਕਿੰਨੀਆਂ ਸਹਿਜ ਸੁਭਾਅ ਨਿਪਟਾਈਆਂ ਜਾਂਦੀਆਂ ਸਨ, ਇਹਨਾਂ ਵਾਕਾਂ ਤੋਂ ਆਪਣੇ ਸਾਹਮਣੇ ਬਹੁਤ ਬਹੁਤ ਸਾਫ ਨਜ਼ਰ ਆਏਗਾ। ਭਾਈ ਜੈਰਾਮ ਜੀ ਆਏ, ਆ ਕੇ ਕਹਿਣ ਲੱਗੇ ਜੀ ਨਾਨਕੀ ਜੀ, ਜਦੋਂ ਕਦੀ ਅਸੀਂ ਡੋਲਦੇ ਨਾ ਜੀ ਨਾਨਕੀ ਜੀ, ਜਦੋਂ ਕਦੇ ਅਸੀਂ ਭਟਕਦੇ ਤੁਸੀਂ ਸਾਨੂੰ ਉਪਦੇਸ਼ ਦੇ। ਜੀ ਨਾਨਕੀ ਜੀ, ਜਦੋਂ ਕਦੀ ਅਸੀਂ ਭਟਕਦੇ ਤੁਸੀਂ ਸਾਨੂੰ ਉਪਦੇਸ਼ ਦੇ। ਹੁਣ ਤੁਸੀਂ ਜੋ ਡੋਲ ਗਏ ਹੋ ਤਾਂ ਅਸਾਂ ਦਾ ਕੀ ਬਣੇਗਾ। ਇਹ ਹੈ ਲੈਂਗੁਏਜ। ਬੇਬੇ ਨਾਨਕੀ ਜੀ ਦਾ ਸਟੈਟਸ ਰੈਵਨਿਊ ਅਫਸਰ ਭਾਈ ਜੈਰਾਮ ਜੀ ਨੇ ਐਡਾ ਵੱਡਾ ਰੱਖਿਆ ਹੈ ਕਿ ਜਦੋਂ ਸਾਰੇ ਘਰ ਦੇ ਜੀ ਸਮੇਤ ਭਾਈ ਜੈਰਾਮ ਜੀ ਦੇ ਡੋਲ ਜਾਣ, ਭਟਕ ਜਾਣ, ਉਦੋਂ ਬੇਬੇ ਨਾਨਕੀ ਜੀ ਦਰਵਾਸ ਦਿੰਦੇ ਸਨ। ਹੁਣ ਜੋ ਤੁਸੀਂ ਡੋਲ ਗਏ ਹੋ ਤਾਂ ਅਸਾਂ ਦਾ ਕੀ ਬਣੇਗਾ। ਬੇਬੇ ਨਾਨਕੀ ਕਹਿਆ ਜੀ ਭਾਈ ਮਰਦਾਨਾ ਤਿੰਨਾਂ ਦਾ ਸਾਥ ਦਿੰਦੇ ਤਾਂ ਸਾਨੂੰ ਫਿਕਰ ਰਾਂਚਕ ਦਾ ਨਾਂ ਸੀ। ਹੁਣ ਬਾਬਾ ਚੱਲਿਆ ਹੈ ਦੂਰ ਪ੍ਰਦੇਸ਼, ਔਰ ਭਾਈ ਮਰਦਾਨਾ ਤਲਵੰਡੀ, ਹੁਣ ਅਸਾਂ ਦਾ ਦਿਲ ਥੰਮਦਾ ਨਹੀਂ। ਭਾਈ ਜੈਰਾਮ ਜੀ ਨੇ ਭਾਈ ਮਰਦਾਨੇ ਨੂੰ ਕਹਿਆ ਭਾਈ ਤੁਸਾਂ ਦੇ ਜੋੜ ਵਿਛੜਨੇ ਸੋਭ ਨੀਕ ਨਹੀਂ ਹਨ, ਜੋੜੀ ਸਾਥ ਮਿੱਤਰਤਾ, ਤੁਸਾਂ ਦੇ ਜੋੜ ਵਿਛੜਨੇ ਸੋਭ ਨੀਕ ਨਹੀਂ ਹਨ, ਜਾਣਾ ਪਏਗਾ ਤੁਸਾਂ ਨੂੰ ਬਾਬਾ ਜੀ ਦੇ ਨਾਲ। ਭਾਈ ਮਰਦਾਨੇ ਕਹਿਆ ਜੀ ਮੈਂ ਤੁਸਾਂ ਦਾ ਗਰੀਬ ਖਿਦਮਤਗਾਰ ਹਾਂ, ਮੇਰੇ ਬਾਲ ਬੱਚੇ ਛੋਟੇ ਹਨ, ਔਰ ਤਿੰਨਾਂ ਵਾਸਤੇ ਰਿਜ਼ਕ ਮੇਰੇ ਤੋਂ ਇਲਾਵਾ ਕੋਈ ਨਹੀਂ, ਮੈਂ ਨਹੀਂ ਜਾ ਸਕਦਾ ਜੀ ਆਪਣੇ ਪਰਿਵਾਰ ਨੂੰ ਆਪਣੇ ਬੱਚਿਆਂ ਨੂੰ ਛੱਡ ਕੇ। ਭਾਈ ਜੈਰਾਮ ਜੀ ਨੇ ਕਹਿਆ ਭਾਈ ਜੀ ਤੁਸਾਂ ਦੇ ਬਾਲ ਅੱਜ ਤੋਂ ਬਾਅਦ ਅਸਾਂ ਦੇ ਬਾਲ ਹੋਏ, ਸ੍ਰੀ ਚੰਦ ਨੂੰ ਵੀ ਤਾਂ ਅਸਾਂ ਗੋਦ ਲੈ ਲਿਆ ਹੈ। ਦੇਖਣਾ ਸਾਧ ਸੰਗਤ ਕਿ ਇਹ ਸੰਸਾਰ ਦੇ ਵਿੱਚ ਮਦਦਗਾਰ ਇੱਕ ਦੂਸਰੇ ਦੇ ਕਿਵੇਂ ਸਾਥ ਦੋ ਰਹੇ ਸਾਰੇ ਪਰਿਵਾਰ। ਸਿਰਫ ਪਿਤਾ ਜੀ ਨੂੰ ਪਤਾ ਨਹੀਂ ਲੱਗ ਰਿਹਾ ਕਿ ਮੇਰਾ ਪੁੱਤਰ ਕੀ ਚੀਜ਼ ਹੈ, ਬਾਕੀ ਸਾਰਿਆਂ ਨੂੰ ਪਤਾ ਲੱਗੀ ਜਾਂਦਾ। ਭਾਈ ਮਰਦਾਨਾ ਜੀ ਨੂੰ ਜਦੋਂ ਇਹ ਕਿਹਾ ਕਿ ਤੁਸਾਂ ਦੇ ਬਾਲ ਅੱਜ ਤੋਂ ਬਾਅਦ ਅਸਾਂ ਦੇ ਬਾਲ ਹੋਏ, ਸ੍ਰੀ ਚੰਦ ਨੂੰ ਵੀ ਤਾਂ ਅਸਾਂ ਗੋਦ ਲੈ ਲਿਆ ਹੈ, ਫਿਰ ਭਾਈ ਮਰਦਾਨਾ ਜੀ ਨੇ ਕਿਹਾ ਠੀਕ ਹੈ ਭਾਈਆ ਜੀ ਮੈਂ ਉਹਨਾਂ ਦਾ ਸਾਥ ਕਦੇ ਨਹੀਂ ਛੱਡਾਂ। ਤੋ ਮਾਨਯੋਗ ਸਾਧ ਸੰਗਤ, ਫਿਰ ਗੁਰੂ ਮਹਾਰਾਜ ਨੂੰ ਮੇਰੇ ਦੁਆਰਾ ਭਾਈ ਮਰਦਾਨਾ ਜੀ ਤੇ ਕਿਹਾ ਕਿ ਮੈਨੂੰ ਹੁਕਮ ਹੋਇਆ ਭੈਣ ਦਾ ਕਿ ਮੈਂ ਤੁਹਾਡੇ ਨਾਲ ਜਾਵਾਂਗਾ, ਤੋ ਆਪਾਂ ਇਕੱਠੇ ਚੱਲਾਂਗੇ, ਪਰ ਬੇਬੇ ਦਾ ਇਹ ਹੁਕਮ ਹੈ ਕਿ ਉਹਨਾਂ ਨੂੰ ਮਿਲ ਕੇ ਜਾਣਾ ਹੈ। ਦੋਵੇਂ ਜਣੇ ਬੇਬੇ ਨਾਨਕੀ ਜੀ ਦੇ ਘਰ ਪਹੁੰਚੇ, ਮੱਥਾ ਟੇਕਿਆ, ਅਸੀਸਾਂ ਮਿਲੀਆਂ, ਅੰਦਰ ਗਏ। ਬੇਬੇ ਨਾਨਕੀ ਜੀ ਨੇ ਕੁਛ ਰੁਪਈਏ ਭਾਈ ਮਰਦਾਨਾ ਜੀ ਦੇ ਹੱਥਾਂ 'ਚ ਪਕੜਾਏ। ਬਾਬੇ ਕਹਿਆ ਬੇਬੇ ਧਨ ਨਹੀਂ ਚਾਹੀਦਾ ਸਾਨੂੰ, ਦੌਲਤ ਤਾਂ ਅਸੀਂ ਛੱਡਣ ਦਾ ਫੈਸਲਾ ਕੀਤਾ ਹੈ। ਬੇਬੇ ਨਾਨਕੀ ਜੀ ਨੇ ਕਹਿਆ ਭਾਈ ਅਸਾਂ ਆਪਣੀ ਖੁਸ਼ੀ ਨਾਲ ਦਿੱਤੇ ਹਨ, ਰਸਤੇ ਵਿੱਚ ਖਾਣ ਲਈ ਖਰਚਣ ਲਈ ਮੰਗੇ ਨਹੀਂ ਸਨ ਭਾਈ ਮਰਦਾਨਾ ਨੇ, ਅਸਾਂ ਨੇ ਆਪਣੀ ਖੁਸ਼ੀ ਨਾਲ ਦਿੱਤੇ ਹਨ। ਬਾਬੇ ਕਹਿਆ ਬੇਬੇ ਜੇ ਅਸਾਂ ਗੁਰ ਮਿਹਰਬਾਨ ਹੈ ਤਾਂ ਪੈਸਿਆਂ ਦੀ ਥਾਂ ਅਸੀਸਾਂ ਦੇ ਕੇ ਆਪਣੇ ਹੱਥੀਂ ਕਰਤਾਰ ਪਾਸ ਸੌਂਪੋ। ਮਾਂ ਯੋਗ ਸਾਧ ਸੰਗਤ ਦੋਵਾਂ ਦੇ ਸਿਰ ਤੇ ਹੱਥ ਰੱਖਿਆ ਤੇ ਬੋਲ ਜਿਹੜੇ ਕੀ ਨੇ ਬੇਬੇ ਨਾਨਕੀ ਦੇ, ਕੋਈ ਲੰਮਾ ਉਪਦੇਸ਼ ਨਹੀਂ, ਦੋ ਸ਼ਬਦ ਕੇਵਲ, ਦੋਵਾਂ ਦੇ ਸਿਰਾਂ ਤੇ ਹੱਥ ਰੱਖ ਕੇ ਕਿਹਾ ਪਰਮੇਸ਼ਰ ਰੱਖਿਆ। ਵੱਡੀ ਗੱਲ ਹੋ ਹੀ ਨਹੀਂ ਸਕਦੀ ਸੀ, ਵਿਛੋੜਾ ਵੱਡਾ, ਪ੍ਰੇਮ ਬੇਅੰਤ ਹੈ, ਇੰਨੇ ਵੱਡੇ ਪ੍ਰੇਮ 'ਚ ਐਡੇ ਵੱਡੇ ਵਿਛੋੜੇ ਵਕਤ ਲੰਮੀਆਂ ਤਕਰੀਰਾਂ ਹੁੰਦੀਆਂ ਨਹੀਂ ਹੁੰਦੀਆਂ। ਮੇਰੇ ਮਨ 'ਚ ਕਪਿਲ ਵਸਤੂ ਦਾ ਰਾਜਕੁਮਾਰ ਮਹਾਤਮਾ ਬੁੱਧ ਆਇਆ, ਜਦੋਂ ਮੈਂ ਇਹ ਸਾਖੀ ਦਾ ਇਹ ਵਾਕ ਪੜ੍ਹਿਆ, ਅੱਧੀ ਰਾਤ ਨੂੰ ਆਪਣੀ ਯੁਵਰਾਣੀ ਯਸ਼ੋਧਰਾ
ਤੇ ਆਪਣਾ ਪੁੱਤਰ ਰਾਹੁਲ, ਇਹਨਾਂ ਦੋਵਾਂ ਨੂੰ ਸੁੱਤਿਆਂ ਛੱਡ ਕੇ ਅੱਖ ਬਚਾ ਕੇ ਬਾਹਰ ਨਿਕਲ ਕੇ ਘੋੜੇ ਤੇ ਸਵਾਰ ਹੋਇਆ ਤੇ ਇਹ 'ਚ ਕੋਈ ਸ਼ੱਕ ਨਹੀਂ ਕਿ ਦੁਨੀਆਂ ਨੂੰ ਨਵਾਂ ਧਰਮ ਦਿੱਤਾ। ਪਰੰਤੂ ਜਿਹਨਾਂ ਨੂੰ ਪਿਆਰ ਕਰਦਾ ਸੀ ਉਹਨਾਂ ਤੋਂ ਲੁੱਕ ਕੇ ਛੁੱਪ ਕੇ ਸਿਧਾਰਥ ਮਹਿਲਾਂ 'ਚ ਨਿਕਲਿਆ। ਗੁਰੂ ਨਾਨਕ ਦੇਵ ਜੀ ਦੋ ਸ਼ਖਸਾਂ ਨੂੰ ਬੇਅੰਤ ਪ੍ਰੇਮ ਕਰਦੇ ਸਨ, ਆਪਾਂ ਨੂੰ ਸਾਖੀਆਂ ਨੇ ਦੱਸ ਦਿੱਤਾ। ਇੱਕ ਭਾਈ ਮਰਦਾਨਾ ਜੀ, ਉਡੀਕਦੇ ਰਹੇ ਬੜੀ ਦੇਰ ਤੱਕ ਕਿ ਮੰਨ ਜਾਣ ਸਾਥ ਦੇਣ ਵਾਸਤੇ, ਜਦੋਂ ਨਹੀਂ ਮੰਨੇ ਤਾਂ ਫਿਰ ਕਹਿਣ ਲੱਗੇ ਚੰਗਾ ਇਉਂ ਕਰੋ ਘਰ ਜਾਓ, ਬੇਬੇ ਨਾਨਕੀ ਜੀ ਨੂੰ ਦੱਸ ਕੇ ਜਾਵਾਂ ਕਿ ਤੁਸੀਂ ਤਲਵੰਡੀ ਚੱਲੇ ਹੋ ਔਰ ਬਾਬਾ ਪਰਦੇਸੀ ਚੱਲਿਆ ਹੈ। ਤਾਂ ਮਾਣਯੋਗ ਸਾਧ ਸੰਗਤ, ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੇਅੰਤ ਪ੍ਰੇਮ ਕਰਦੇ ਸਨ ਬੇਬੇ ਨਾਨਕੀ ਜੀ ਨੂੰ, ਉਹਨਾਂ ਦੀ ਪ੍ਰਵਾਨਗੀ ਨਾਲ ਉਹਨਾਂ ਤੋਂ ਅਸੀਸ ਲੈ ਕੇ ਫਿਰ ਸੰਸਾਰ ਦੀ ਯਾਤਰਾ ਵਾਸਤੇ ਨਿਕਲੇ। ਤੇ ਤੁਰਦਿਆਂ ਜਾਂਦਿਆਂ ਚਲੋ ਚਾਲ ਕਦੀ ਕਦੀ ਕੀ ਹੁੰਦਾ, ਇਹ ਬੋਲ ਨੇ ਸਾਖੀਆਂ ਦੇ ਜਿਹਨਾਂ ਨੇ ਮੈਨੂੰ ਕਾਇਲ ਕੀਤਾ, ਰੁਕਦੇ ਜਾ ਰਹੇ ਨੇ ਪੂਰਬ ਵੱਲ, ਰੁਕ ਕੇ ਭਾਈ ਮਰਦਾਨਾ ਜੀ ਨੂੰ ਆਖ ਦਿੰਦੇ ਭਾਈ ਜੀ ਵਾਪਸ ਚੱਲੀਏ। ਕਿਉਂ ਮਹਾਰਾਜ? ਹਾਂ ਭਾਈ, ਸੁਲਤਾਨਪੁਰ ਚੱਲੀਏ। ਸੁਲਤਾਨਪੁਰ ਜਾਣ ਦਾ ਕਿਵੇਂ ਫੈਸਲਾ ਹੋ ਗਿਆ ਅਚਾਨਕ ਮਹਾਰਾਜ? ਮਹਾਰਾਜ ਫਰਮਾਉਂਦੇ ਨਾ ਭਾਈ, ਬੇਬੇ ਨਾਨਕੀ ਹੁਣ ਧੀਰ ਨਹੀਂ ਧਰਦੀ, ਅਸਾਂ ਦੇ ਵਿਯੋਗ ਵਿੱਚ ਉਹ ਤਾਂ ਬੈਰਾਗਣ ਹੋਏ ਗਈ ਹੈ। ਨਾ ਭਾਈ ਨਾ, ਬੇਬੇ ਨਾਨਕੀ ਹੁਣ ਧੀਰ ਨਹੀਂ ਧਰਦੀ, ਅਸਾਂ ਦੇ ਵਿਯੋਗ ਵਿੱਚ ਬੈਰਾਗਣ ਹੋਏ ਗਈ ਹੈ। ਚਲੋ ਸੁਲਤਾਨਪੁਰ ਚੱਲੀ। ਇੱਕ ਤਾਂ ਇਹ ਵਾਰ ਨੋਟ ਕਰਨ ਯੋਗ, ਯਾਨੀ ਦੁਨੀਆਂ ਦੀ ਜ਼ਿੰਮੇਵਾਰੀ ਇਹ ਬਹੁਤ ਵੱਡੀ ਉਹ ਵੀ ਨਿਭਾ ਰਹੇ ਨੇ ਜਿਨ੍ਹਾਂ ਨੂੰ ਪ੍ਰੇਮ ਕੀਤਾ, ਜਿਨ੍ਹਾਂ ਤੋਂ ਪ੍ਰੇਮ ਹਾਸਲ ਕੀਤਾ, ਉਹਨਾਂ ਤੋਂ ਟੁੱਟੇ ਨਹੀਂ ਹਨ। ਦੂਸਰਾ ਵਾਕ ਉਹਨਾਂ ਦਾ ਬੇਅੰਤ ਪਿਆਰਾ, ਕਦੀ ਕਦਾਈ ਇਸ ਤਰ੍ਹਾਂ ਵੀ ਹੁੰਦਾ ਭਾਈ ਚਲੋ ਹੁਣ ਤਲਵੰਡੀ ਚੱਲੀਏ। ਭਾਈ ਮਰਦਾਨਾ ਜੀ ਪੁੱਛਦੇ ਮਹਾਰਾਜ ਤਲਵੰਡੀ ਜਾਣ ਦਾ ਕੋਈ ਇਰਾਦਾ ਤਾਂ ਹੈ ਨਹੀਂ ਸੀ, ਮੁੱਦਤਾਂ ਤੋਂ ਕੋਈ ਤਲਵੰਡੀ ਦੀ ਗੱਲ ਤਾਂ ਹੋਈ ਨਹੀਂ ਸੀ, ਅਚਾਨਕ ਤਲਵੰਡੀ ਜਾਣ ਦਾ ਫੈਸਲਾ ਕਿਵੇਂ ਹੋਇਆ? ਮਹਾਰਾਜ ਫਰਮਾਉਂਦੇ ਰਾਏ ਬੁਲਾਰ ਖਾਨ ਜੀ ਦੀ ਮੁਹੱਬਤ ਦਾ ਭਾਰ ਅਸਾਂ ਦੇ ਮੋਢਿਆਂ ਉੱਪਰ ਅਧਿਕ ਵੱਧ ਗਿਆ ਹੈ, ਅਸਾਂ ਤੋਂ ਹੋਰ ਅੱਗੇ ਟੁਰਿਆ ਨਹੀਂ ਜਾਂਦਾ, ਹੁਣ ਤਲਵੰਡੀ ਚੱਲੀ। ਇੱਕ ਪਾਸੇ ਤਾਂ ਇਹ ਹੈ ਸੰਸਾਰ, ਦੂਸਰੇ ਪਾਸੇ ਪਿਤਾ ਜਦੋਂ ਹਾਲ ਚਾਲ ਪੁੱਛਦੇ ਭਾਈ ਮਰਦਾਨਾ ਜੀ ਨੂੰ, ਬਾਬਾ ਜੀ ਗਏ ਨਹੀਂ ਹਨ ਐਮਨਾਬਾਦ ਰੁਕੇ, ਜਦੋਂ ਪਿਤਾ ਜੀ ਪੁੱਛਦੇ ਨੇ ਕਿ ਕਹੋ ਮਰਦਾਨਿਆਂ ਕੈਸਾ ਹੈ ਨਾਨਕ, ਤਾਂ ਭਾਈ ਮਰਦਾਨਾ ਜੀ ਕਹਿੰਦੇ ਨੇ ਜੀ ਤੁਸਾਂ ਦਾ ਪੁੱਤਰ ਬੇਅੰਤ ਧੰਨ, ਉਸ ਤੋਂ ਵੱਡਾ ਉਸ ਤੋਂ ਉੱਪਰ ਸਿਰਫ ਪਰਵਰਦਗਾਰ ਹੈ ਜੀ, ਤੁਸੀਂ ਮੰਗਲ ਗਾਓ ਜੀ, ਉਹ ਚੰਦ ਤਾਰਿਆਂ ਦਾ ਅਵਤਾਰ। ਪਿਤਾ ਨੇ ਕਹਿਆ ਲੋ ਇਹ ਕੀ ਆਖਦਾ ਹੈ, ਉਹ ਜਿਸਨੇ ਅਸਾਂ ਦਾ ਨਾਮ ਰੋਕ ਦਿੱਤਾ ਤਿਸ ਨੂੰ ਇਹ ਚੰਦ ਸੂਰਜ ਦਾ ਅਵਤਾਰ ਆਖਦਾ ਹੈ। ਭਾਈ ਮਰਦਾਨਾ ਨੇ ਕਿਹਾ ਜਜਮਾਨ ਤੁਸਾਂ ਇੰਨੀ ਕੁ ਸਮਝ, ਉਸਨੂੰ ਭੁੱਲ ਕਾਇਨਾਤ ਦੀ ਸਮਝ। ਰਾਏ ਬੁਲਾਰ ਖਾਨ ਸਾਹਿਬ ਨੂੰ ਪਤਾ ਲੱਗਿਆ ਕਿ ਭਾਈ ਮਰਦਾਨਾ ਜੀ ਆ ਗਏ, ਮਹਾਰਾਜ ਆ ਗਏ ਹਨ, ਸੁਨੇਹਾ ਭੇਜਿਆ ਕਿ ਹਵੇਲੀ ਜਾਓ ਜੀ। ਭਾਈ ਮਰਦਾਨਾ ਜੀ ਹਵੇਲੀ ਪਹੁੰਚੇ, ਸਲਾਮ ਅਰਜ਼ ਕੀਤਾ। ਰਾਏ ਬੁਲਾਰ ਖਾਨ ਸਾਹਿਬ ਨੇ ਪੁੱਛਿਆ ਕਿਸ ਤਰ੍ਹਾਂ ਦੇ ਹਨ ਹਜ਼ਰਤ ਬਾਬਾ ਨਾਨਕ, ਕਿੱਥੇ ਹਨ, ਆਏ ਕਿਉਂ ਨਹੀਂ? ਭਾਈ ਮਰਦਾਨਾ ਜੀ ਨੇ ਕਿਹਾ ਜੀ ਬਾਰ ਬਾਰ ਕਿਹਾ ਸੀ ਅਸਾਂ ਕਿ ਤਲਵੰਡੀ ਚੱਲੋ, ਪਰ ਉਹਨਾਂ ਨੇ ਕਿਹਾ ਅਸਾਂ ਨੂੰ ਦੇਖ ਕੇ ਪਿਤਾ ਜੀ ਰੰਜ ਪਾਉਂਦੇ ਹਨ, ਅਸਾਂ ਤਲਵੰਡੀ ਨਹੀਂ ਜਾਣਾ। ਰਾਏ ਬੁਲਾਰ ਸਾਹਿਬ ਨੇ ਕਿਹਾ ਤੁਸੀਂ ਕੁਝ ਦਿਨ ਰਹੋ ਪਰਿਵਾਰ ਵਿੱਚ, ਨਗਰ ਵਿੱਚ ਹਾਲ ਚਾਲ ਪੁੱਛੋ ਦੱਸੋ, ਪਰ ਤੁਸਾਂ ਨੂੰ ਵਾਪਸ ਐਮਨਾਬਾਦ ਜਾਣਾ ਪਏਗਾ। ਤੁਹਾਡੇ ਲਈ ਰਸਤੇ ਵਿੱਚ ਖਾਣ ਪੀਣ ਦੀਆਂ ਰਸਦਾਂ ਦਾ ਇੰਤਜ਼ਾਮ ਕਰ ਦਿੱਤਾ ਹੈ, ਅਸਾਂ ਵੱਲੋਂ ਇਹ ਸੁਨੇਹਾ ਦੇਣਾ, ਹੁਣ ਧਿਆਨ ਨਾਲ ਸੁਣਨਾ ਮਾਣਯੋਗ ਸਾਧ ਸੰਗਤ, ਅਸਾਂ ਵੱਲੋਂ ਤਿੰਨਾਂ ਦੇ ਕਦਮ ਛੂ ਕੇ ਇਹ ਆਖਣਾ ਰਾਏ ਤੁਸਾਂ ਦਾ ਮੁਰੀਦ ਤੁਸਾਂ ਨੂੰ ਯਾਦ ਕਰਦਾ ਹੈ, ਬਾਬਾ ਜੀ ਉਮਰ ਵਧੀਕ ਹੋਏ ਗਈ ਹੈ ਔਰ ਫੈਸਲਾ ਹੈ ਕਿ ਇਸ ਜਹਾਨ ਵਿੱਚੋਂ ਨਹੀਂ ਜਾਵਾਂਗੇ ਤਿੰਨਾਂ ਦੇ ਦੀਦਾਰ ਦੇ ਬਗੈਰ। ਭਾਈ ਮਰਦਾਨਾ ਜੀ ਨੂੰ ਵਾਪਸ ਭੇਜੇ ਐਮਨਾਬਾਦ,
40 ਦਿਨਾਂ ਦੀ ਛੁੱਟੀ ਦਿੱਤੀ ਸੀ, ਹਫ਼ਤੇ ਬਾਅਦ ਹੀ ਵਾਪਸ ਭੇਜ ਦਿੱਤੀ। ਐਮਨਾਬਾਦ ਭਾਈ ਲਾਲੋ ਜੀ ਨੂੰ ਮਿਲੇ, ਮਹਾਰਾਜ ਦੇ ਚਰਨ ਛੂਹੇ। ਮਹਾਰਾਜ ਨੇ ਪੁੱਛਿਆ, ਭਾਈ ਤੂੰ ਸਾਨੂੰ ਸਵਾ ਮਹੀਨੇ ਦੀ ਛੁੱਟੀ ਦਿੱਤੀ ਸੀ, ਜਲਦੀ ਕਿਉਂ ਮੁੜ ਆਏ? ਭਾਈ ਮਰਦਾਨਾ ਜੀ ਨੇ ਕਿਹਾ, ਜੀ ਮਾਪੇ ਠੀਕ ਹਨ, ਯਾਦ ਕਰਦੇ ਸਨ, ਔਰ ਫਿਰ ਅਸਾਂ ਪਾਸ ਹਵੇਲੀਓਂ ਸੁਨੇਹਾ ਆਇਆ। ਰਾਏ ਨੇ ਕਿਹਾ, ਅਸਾਂ ਦਾ ਨਾਮ ਲੈ ਕੇ ਤਿੰਨਾਂ ਦੇ ਕਦਮ ਛੂਹਣੇ ਔਰ ਸਲਾਮ ਅਰਜ਼ ਕਰਨੀ, ਔਰ ਆਖਿਆ ਅਸਾਂ ਦੀ ਦੇਹ ਵਧੀਕ ਹੋ ਗਈ ਹੈ, ਫੈਸਲਾ ਹੈ ਕਿ ਤਿੰਨਾਂ ਦੇ ਦੀਦਾਰ ਬਗੈਰ ਇਸ ਜਹਾਨ ਚੋਂ ਵਿਦਾ ਨਹੀਂ ਹੋਵਾਂਗੇ। ਤਲਵੰਡੀ ਆਓ, ਆਪਣੀ ਅਸੀਸ ਦਿਓ ਅਤੇ ਅਸੀਸਾਂ ਦੇ ਕੇ ਜਹਾਨ ਚੋਂ ਵਿਦਾ ਕਰੋ। ਹੁਣ ਵਾਕ ਜਿਹੜਾ ਗੁਰੂ ਮਹਾਰਾਜ ਜੀ ਦਾ ਜੀ ਸੁਣਨ ਯੋਗ ਹੈ। ਤੁਹਾਡੇ ਸੰਗਤ ਬੈਠੀ ਐਮਨਾਬਾਦ ਦੀ, ਭਾਈ ਮਰਦਾਨਾ ਜੀ ਅਤੇ ਭਾਈ ਲਾਲੋ ਜੀ। ਬਾਬੇ ਕਹਿਆ, ਨਾਨਕ ਇੱਕ ਰਹਿਆ ਤਾ ਉਮਰ, ਤਾ ਉਮਰ ਸਾਰੀ ਉਮਰ, ਨਾਨਕ ਇੱਕ ਰਹਿਆ ਤਾ ਉਮਰ, ਚਾਹੇ ਰਾਉ ਮਿਲਿਆ ਚਾਹੇ ਰੰਗ। ਰਾਉ ਮੈਨ ਰਾਜਾ, ਅਮੀਰ ਮਿਲਿਆ ਚਾਹੇ ਗਰੀਬ, ਚਾਹੇ ਰਾਉ ਮਿਲਿਆ ਚਾਹੇ ਰੰਗ, ਇੱਕੋ ਗੱਲ ਆਖੀ ਹਰੇਕ ਨੂੰ, ਇੱਕ ਰਹਿਆ ਨਾਨਕ ਤਾ ਉਮਰ। ਅਸਾਂ ਦੀ ਗੱਲ ਕਿਸੇ ਨੂੰ ਸੱਟ ਵਾਂਗ ਲੱਗੀ, ਕਿਸੇ ਨੂੰ ਸੱਟ ਉੱਪਰ ਦਾਰੂ ਵਾਂਗ। ਇਸ ਵਿੱਚ ਅਸਾਂ ਦਾ ਕੀ ਕਸੂਰ ਭਾਈ? ਜੇ ਤਾਂ ਅਸੀਂ ਬਦਲ ਬਦਲ ਕੇ ਗੱਲਾਂ ਕਰਦੇ ਫਿਰ ਤਾਂ ਠੀਕ ਹੈ, ਕਿਸੇ ਨੂੰ ਸਾਡੀ ਗੱਲ ਚੰਗੀ ਲੱਗਦੀ, ਕਿਸੇ ਨੂੰ ਸਾਡੀ ਗੱਲ ਬੁਰੀ ਲੱਗਦੀ। ਪਿਤਾ ਨੂੰ ਸੱਟ ਲੱਗ ਰਹੀ ਹੈ, ਬਾਬਾ ਜੀ ਦੀ ਗੱਲ, ਬਾਬਾ ਜੀ ਦਾ ਚਿਹਰਾ ਪਿਤਾ ਜੀ ਵਾਸਤੇ ਤਾਂ ਨਾ ਨਾ ਮਸਜਿਦ 'ਚ ਪੜ੍ਹੇ, ਨਾ ਮੰਦਰ 'ਚ ਪੜ੍ਹੇ, ਨਾ ਪਸ਼ੂ ਚਾਰੇ, ਨਾ ਦੁਕਾਨ ਕੀਤੀ, ਯਾਨੀ ਕੰਪਲੀਟ ਫੇਲਰ। ਅਤੇ ਇੱਕ ਰਾਏ ਬਲਾਰ ਸਾਹਿਬ ਨੇ ਥਾਂ ਥਾਂ 'ਤੇ, ਯਾਨੀ ਰਾਏ ਬਲਾਰ ਸਾਹਿਬ ਦੇ ਬੋਲ ਇੰਨੇ ਬਰੀਕ ਨੇ ਜੀ ਕਿ ਇੱਕ ਵਾਕ ਆਪ ਜੀ ਦੀ ਨਜ਼ਰ ਕਰਨ ਨੂੰ ਕੱਲ੍ਹ ਮੈਂ ਭੁੱਲ ਗਿਆ ਸੀ। ਇਹ ਵਾਕ ਕਿ ਜਦੋਂ ਗੁੱਸੇ 'ਚ ਆਏ ਨਾ ਵੀਰ ਪੰਜਾਂ ਦੇ ਕਿੱਸੇ 'ਚ, ਪਿਤਾ ਜੀ ਨੂੰ ਕਹਿਣ ਲੱਗੇ ਰਾਏ ਬਲਾਰ ਖਾਨ ਸਾਹਿਬ ਹਵੇਲੀ 'ਚ ਬੁਲਾ ਕੇ, ਮਹਿਤਾ ਤੂੰ ਹਿੰਦੂ ਹੈ ਔਰ ਮੈਂ ਮੁਸਲਮਾਨ, ਇਸ ਕਰਕੇ ਚੁੱਪ ਹਾਂ ਕਿ ਲੋਕ ਚਰਚਾ ਕਰਨਗੇ, ਨਹੀਂ ਤਾਂ ਕਈ ਵਾਰ ਖਿਆਲ ਆਇਆ ਕਿ ਨਾਨਕ ਨੂੰ ਆਪਣੀ ਹਵੇਲੀ ਵਿੱਚ ਲਾਇਆ ਹੋਣਾ। ਇਹ ਇਸ ਤਰ੍ਹਾਂ ਦੀਆਂ ਨਿਗਰਾਨੀਆਂ ਹੋ ਰਹੀਆਂ ਨੇ ਜਿਨ੍ਹਾਂ ਨੇ ਪਛਾਣ ਲਈ ਵੀ ਉਹ ਕੌਣ ਨੇ। ਰਾਏ ਬਲਾਰ ਨੇ ਕਿਹਾ, ਮਹਿਤਾ ਪਤਾ ਨਹੀਂ ਤੂੰ ਸਾਨੂੰ ਕਿਸੇ ਗੱਲ ਦਾ, ਤੂੰ ਇਸ ਨੂੰ ਪੁੱਤਰ ਕਰਕੇ ਜਾਣਦਾ ਹੈ, ਮੈਂ ਜਾਣਦਾ ਹਾਂ ਜੋ ਮੇਰਾ ਜਹਾਨ ਇਸ ਕਰਕੇ ਵਸਦਾ ਹੈ। ਕਿਆ ਇਹਦੇ ਤੋਂ ਖੂਬਸੂਰਤ ਸ਼ਾਇਰੀ, ਇਹਦੇ ਤੋਂ ਖੂਬਸੂਰਤ ਬੋਲ ਕਿੱਥੋਂ ਮਿਲਣਗੇ ਸੰਸਾਰ 'ਚ ਆਪਾਂ ਨੂੰ? ਅਤੇ ਇਹ ਉਹ ਖਜ਼ਾਨਾ ਜਿਹੜਾ ਅਸੀਂ ਨਜ਼ਰ ਅੰਦਾਜ਼ ਕੀਤਾ ਹੋਇਆ ਇਹ ਕਹਿ ਕੇ ਕਿ ਜਨਮ ਸਾਖੀਆਂ ਨੇ ਜਿਹੜੀਆਂ ਇਹ ਅਨਪੜ੍ਹ ਲੋਕਾਂ ਦੀਆਂ ਲਿਖੀਆਂ ਹੋਈਆਂ, ਜਨਮ ਸਾਖੀ ਕਾਰਨ ਇਨਫੋਰਮੇਸ਼ਨ ਨਹੀਂ ਹੈ। ਵਿੱਚੋਂ ਦੀ ਯਾਦ ਆਇਆ ਇੱਕ ਬੋਲ ਨਾਗ ਸੈਨ ਦਾ। ਨਾਗ ਸੈਨ 2000 ਸਾਲ ਪਹਿਲੋਂ ਪੰਜਾਬ 'ਚ ਬੇਅੰਤ ਵੱਡਾ ਵਿਦਵਾਨ ਹੋਇਆ ਬੋਧ ਜਗਤ ਦਾ। ਉਹਦੇ ਸੰਵਾਦ ਹੋਏ ਬਾਦਸ਼ਾਹ ਮੀਨਾਂਡਰ ਨਾਲ, ਮੀਨਾਂਡਰ ਬਾਦਸ਼ਾਹ ਦਾ ਨਾਮ ਮਿਲਿੰਦ ਲਿਖਿਆ ਹੋਇਆ। ਇਹਨਾਂ ਦੀ ਕਿਤਾਬ ਹੈ ਜਿਹੜੀ ਟੈਕਸਟ 2000 ਸਾਲ ਪੁਰਾਣੀ, ਦਾਸ ਨੇ ਮਿਹਨਤ ਕਰਕੇ ਉਹਨੂੰ ਪੰਜਾਬੀ 'ਚ ਕਰ ਦਿੱਤਾ ਅਤੇ 2 ਮਹੀਨਿਆਂ ਦੇ ਅੰਦਰ ਅੰਦਰ ਗੁਰਮੁਖੀ ਅੱਖਰਾਂ 'ਚ ਅਤੇ ਪੰਜਾਬੀ ਬੋਲੀ 'ਚ ਇਹਦਾ ਤਰਜਮਾ ਤੁਹਾਡੇ ਚਰਨਾਂ 'ਚ ਹਾਜ਼ਰ ਹੋਏਗਾ। ਬਾਦਸ਼ਾਹ ਨੇ ਅਨੇਕ ਸਵਾਲ ਪੁੱਛੇ, ਸਾਰੇ ਨਹੀਂ ਆਪਾਂ ਇੱਥੇ ਜ਼ਿਕਰ ਕਰ ਸਕਦੇ ਕਿਉਂਕਿ ਆਪਣਾ ਮਨੋਰਥ ਮਹਾਰਾਜ ਨੂੰ ਯਾਦ ਕਰਨਾ, ਉਹਨਾਂ ਦੇ ਸਾਖੀਆਂ ਵਿੱਚੋਂ ਕੁਛ ਸਮੱਗਰੀ ਇਸ ਤਰ੍ਹਾਂ ਦੀ ਰੱਖਣੀ ਤਾਂ ਕਿ ਸਾਨੂੰ ਮਹਾਰਾਜ ਦੇ ਚਰਨਾਂ ਨਾਲ ਪ੍ਰੀਤ ਪੈਦਾ ਹੋਵੇ, ਆਪਣਾ ਮਨੋਰਥ ਇਹ ਹੈ। ਲੇਕਿਨ ਹਵਾਲੇ ਵਜੋਂ ਆਪਾਂ ਜਿਹੜੇ ਸਹਾਇਕ ਧਰਮ, ਸਹਾਇਕ ਧਰਮਾਂ ਦੇ ਵੱਡੇ ਵਿਦਵਾਨ ਉਹਨਾਂ ਦੇ ਹਵਾਲੇ ਲਵਾਂਗੇ ਤਾਂ ਆਪਾਂ ਨੂੰ ਆਪਣੀ ਗੱਲ ਹੋਰ ਵਧੀਕ ਬਰੀਕੀ ਨਾਲ ਸਮਝ ਆਏਗੀ। ਬਾਦਸ਼ਾਹ ਨੇ ਇੱਕ ਸਵਾਲ ਇਹ ਪੁੱਛਿਆ, ਪੂਜਨੀਕ ਨਾਗ ਸੈਨ, ਵਿੱਦਿਆ ਅਤੇ ਗਿਆਨ ਇੱਕੋ ਚੀਜ਼ ਦੇ ਦੋ ਨਾਮ ਹਨ ਕਿ ਦੋਵੇਂ ਵੱਖ ਵੱਖ ਹਨ? 2000 ਸਾਲ ਤੋਂ ਪਹਿਲਾਂ ਹੋਈਆਂ ਜੀ ਇਹ ਗੱਲਾਂ, 1st century AD 'ਚ ਸਿਆਲਕੋਟ ਸ਼ਹਿਰ 'ਚ। ਸਿਆਲਕੋਟ ਦਾ ਨਾਮ ਉਦੋਂ ਸਾਕਲ ਸੀ, ਸਾਕਲ ਇਹ ਬਾਦਸ਼ਾਹ ਮਲਿੰਦ ਦੀ ਰਾਜਧਾਨੀ ਸੀ। ਬਾਦਸ਼ਾਹ ਨੇ ਪੁੱਛਿਆ, ਪੂਜਨੀਕ ਨਾਗ ਸੈਨ, ਵਿੱਦਿਆ ਅਤੇ ਗਿਆਨ ਇੱਕੋ ਚੀਜ਼ ਦੇ ਦੋ ਨਾਮ ਹਨ ਜਾਂ ਵੱਖ ਵੱਖ ਚੀਜ਼ਾਂ ਹਨ? ਨਾਗ ਸੈਨ ਨੇ ਕਿਹਾ, ਮਹਾਰਾਜ ਬਿਲਕੁਲ ਵੱਖਰੀਆਂ ਵੱਖਰੀਆਂ, ਦੋਵੇਂ ਵੱਖਰੀਆਂ ਹਨ, ਵਿੱਦਿਆ ਵੱਖਰੀ ਵਸਤੂ, ਗਿਆਨ ਵੱਖਰਾ।
बादशाह ने पूछया किवें समझिए नागसैन किवें वखरियां हन। नागसैन ने कहा महाराज साढ़े सामने नमक की डली पई है, अख नमक नू देख सकती है, नमक का स्वाद नहीं चख सकती। नमक का स्वाद जीव चखेगी। अगला वाक महाराज असी अक्सर आख देते हाँ कि बलद गड्ढे विच वी मन लून खिंची जा रहे हैं। दार्शनिक दृष्टिकोण तो महाराज ये वाक सही नहीं है। बलद वी मन नमक खिंची जा रहे हैं, दार्शनिक दृष्टिकोण तो यह वाक सही नहीं है, क्योंकि महाराज बलदा नूं कुछ पता नहीं कि गड्ढे विच की लग्या होया है। बलद भार ढो रहे हैं, भार खिंच रहे हैं। महाराज एक वाक एक बोल जिहड़ा तुहाडी जिंदगी बदल देवे वह ज्ञान हुंदा है। विद्वान गड्ढियां राही विद्या का भार ढो रहे हैं। मान योग साह संगत आपां जिन्हां वडेरियां दीआं गल्लां कर सुन रहे हैं इस वक्त, उन्होंने विद्या का भार नहीं ढोया, उन्होंने ज्ञान की कणी हासिल की। यह ज्ञान की कणी है जी कि रसदायक है। मैं उम्मीद है कि जिनी मैं अच्छी लगी उन्नी तुम यकीन लगेगी। थोड़े जे हिंट नोट करके लिया ताकि अपनी सभा मैं दुख होएगा कि जो जे कोई बहुत प्यारी वस्तु आप जी के अगर ना परोसी गई तो पछताव होएगा कि संगत के दर्शन भी होए, लेकिन आ गल करनी रहेगी। मापिया ने फैसला किया कि देर हो गई, नानक तलवंडी आया नहीं सुल्तानपुर तो, चलो फिर आप करिए नाले नानकी नू मिलांगे, नाले नानक नू दोवें पुत्र नू ते धी नू मिलिए खबर साहब लैके आइए। मापे सुल्तानपुर वाल चले, घर पुजे, बेबे नानकी जी ने हाल चाल दस्या, पुछया, कुछ खाण पीण नू दिता। पिता ने बेबे नानकी नू पुछया कुछ बचाउंदा भी है कि सारा उजाड़दा है? पिता वास्ते होर कोई क्वेश्चन नहीं है। तो बिना बेबे नानकी जी ने पुछया कम तो करता है सो असी जान गए हैं, कुछ बचाउंदा भी है कि सारा ही उजाड़ दिंदा है? नानकी ने कहया जे कमाउंदा है तां उजाड़दा है। पिता जी हुण तुसां दा कुछ नहीं उजाड़दा, तुसां दीआं इह गल्लां सानूं कदी भरियां नहीं लगियां। हो गया संवाद। बाबे नूं पता चलिया जो माता ते पिता तरवंडियों सुल्तानपुर आए हन। साखी दे बोल सुनो जी, खबर सुन दो ही दौड़ियो, ये बोल ने साखी दे। मतलब मापे झिड़कण बेशक झिड़कण, उन्हां दा पुत्र है ना, खबर सुनते ही दौड़ियो। घर पुजया, पहलों पिता दे फिर माता दे चरण छूए, असीसां मिलियां, बैठे। और फिर बाबे ने पिता नूं पुछया पिता जी राय जी कैसे थे? पिता ने कहया ओहो तुरन वेले राय जी अपने घर आए सन, उन्हां नूं पता लगा जो तुसां नूं मिलन लई आउण लगे हाँ, वह हवेलियों असां पास आए सन। कहया सी पहलो असां दा नाम लेके कदम छूने, फिर तिन्हां दा मत्था चुमना, असां तां विसर ही गया सी। यानी जिहड़ी असली गल, देखो फोकस बनया है राय बुलार खान साहब दा महाराज वल, महाराज दा राय बुलार साहब वल, पिता जी इगनोर कर रहे ने, उन्हां पता नहीं लगदा। तो यह जिहड़ियां ने ना खासियत वड्डे तना वड्डियां दीआं, यह हौली हौली सहजे सहजे आपां चारे जन्म साखियां दे विच्चों कलैक्ट कीतीआं। तो फिर एक दिन हाँ जदों सुनेहा मिलिया ना, मैं इस साखी विच तां विचकार ही रही, जदों महाराज नूं सुनेहा दिता कि राय बुलार खान साहब याद करते हैं, एक है कि देह वड्डी हो गई है, तिन्हां दे दीदार ते असीस बगैर नहीं जावांगे, तां फिर महाराज ने जो वाक फरमाया तुहानूं दस दिता, भाई मरदाना जी नाल पिंड नूं तुर पए। बोल ने तुरद्यां दे भाई लालो जी नूं कहिया जी हुण डाढ़िआं दा सद्दा आया है ना, हुण जाणा पवेगा। डाढ़े किहनूं कहिंदे ने? जिहड़े प्यार करदे ने।
ਪ੍ਰੋਫੈਸਰ ਪੂਰਨ ਸਿੰਘ ਦਾ ਵਾਕ ਹੈ ਨਾ, ਪਿਆਰ ਨਾਲ ਹੀ ਤਰਨ ਗੁਲਾਮੀ। ਪਿਆਰ ਚ ਅਸੀਂ ਗੁਲਾਮ ਗੁਲਾਮ ਹੋਣ ਲਈ ਤਿਆਰ ਹਾਂ, ਪਰ ਉੱਚੀ ਨਿਗਾਹ ਤਾਂ ਸਾਡੇ ਵੱਲ ਜੇ ਕੋਈ ਕਰੇਗਾ ਉਹ ਬਰਦਾਸ਼ਤ ਨਹੀਂ ਸੀ ਕਰਦੇ। ਬਹੁਤ ਪਿਆਰਾ ਦ੍ਰਿਸ਼ ਮਾਨਯੋਗ ਸਾਧ ਸੰਗਤ, ਗੁਰੂ ਨਾਨਕ ਦੇਵ ਜੀ ਚੱਲ ਪਏ ਜੀ ਤਲਵੰਡੀ, ਕੁਝ ਗਏ ਪਿੰਡ ਆਪਣੇ ਘਰ ਨਹੀਂ ਗਏ, ਰਾਏ ਬੁਲਾਰ ਖਾਨ ਸਾਹਿਬ ਦੀ ਹਵੇਲੀ ਵੱਲ ਨੂੰ ਰੁੱਖ ਕੀਤਾ। ਜਿਸ ਪਾਸਿਓਂ ਐਮਨਾਬਾਦ ਤੋਂ ਤਲਵੰਡੀ ਵੱਲ ਨੂੰ ਰਸਤਾ ਆਉਂਦਾ ਸੀ, ਆਪਣੀ ਹਵੇਲੀ ਦੇ ਬਾਹਰ ਮੰਜੀ 'ਤੇ ਰਾਏ ਬੁਲਾਰ ਖਾਨ ਸਾਹਿਬ ਉਸ ਪਾਸੇ ਵੱਲ ਆਪਣੀਆਂ ਨਿਗਾਹਾਂ ਨੂੰ ਛਾਈ ਬੈਠੇ ਸਨ। ਜਦੋਂ ਭਾਈ ਮਰਦਾਨਾ ਜੀ ਅਤੇ ਮਹਾਰਾਜ ਉਸ ਦਿਸ਼ਾ ਵੱਲੋਂ ਆਉਂਦੇ ਦੇਖੇ ਤਾਂ ਆਪਣੇ ਗੋਡਿਆਂ ਉੱਪਰ ਹੱਥ ਰੱਖ ਕੇ, ਕਦੀ ਮੰਜੀ ਦੀ ਬਾਹੀ ਉੱਤੇ ਹੱਥ ਰੱਖ ਕੇ ਉੱਠਣ ਦਾ ਯਤਨ ਕੀਤਾ। ਬਾਹਾਂ 'ਚ ਤਾਕਤ ਨਹੀਂ ਸੀ। ਇਹ ਦੇਖਦਿਆਂ ਹੋਇਆ ਗੁਰੂ ਮਹਾਰਾਜ ਤੇਜ਼ ਕਦਮੀ ਨਜ਼ਦੀਕ ਆਏ, ਆਪਣੇ ਦੋਵੇਂ ਮੁਬਾਰਕ ਹੱਥ ਰਾਏ ਬੁਲਾਰ ਖਾਨ ਸਾਹਿਬ ਦੇ ਗੋਡਿਆਂ 'ਤੇ ਰੱਖ ਦਿੱਤੇ। ਰਾਏ ਕਹਿਆ, ਬਾਬਾ ਅਸਾਂ ਉੱਪਰ ਜ਼ੁਲਮ ਨਾ ਕਰ, ਅਸਾਂ ਉੱਪਰ ਰਹਿਮ ਦੇ ਲੋਕ, ਅਸਾਂ ਉੱਪਰ ਮਿਹਰਬਾਨ ਹੋ। ਬਾਬੇ ਕਹਿਆ, ਰਾਏ ਜੀ ਅਧੀਰ ਕਿਉਂ ਹੋਣਦੇ ਹੋ, ਤੁਸਾਂ ਯਾਦ ਕੀਤਾ ਅਸੀਂ ਹਾਜ਼ਰ ਹੋਏ। ਰਾਏ ਕਹਿਆ, ਬਾਬਾ ਅਸਾਂ ਉੱਪਰ ਮਿਹਰਬਾਨੀਆਂ ਕਰੋ, ਬਾਬਾ ਅਸਾਂ ਪਾਸ ਤੁਸਾਨੂੰ ਦੇਣ ਲਈ ਹੋਰ ਕਿਛ ਨਹੀਂ ਸੀ ਸਿਵਾਏ ਮੁਹੱਬਤ ਦੇ, ਸੋ ਜਿੰਨੀ ਸੀ ਤੁਸਾਨੂੰ ਦਿੱਤੀ, ਹੁਣ ਅਸਾਂ ਪਰ ਮਿਹਰਬਾਨ ਹੋ। ਬਾਬੇ ਕਹਿਆ, ਰਾਏ ਜੀ ਤੁਸਾਂ ਪਰ ਪਰਵਰਦਗਾਰ ਮਿਹਰਬਾਨ ਹੈ, ਤੁਸੀਂ ਧੁਰੋਂ ਬਖਸ਼ੇ ਹੋਏ ਹੋ। ਰਾਏ ਕਹਿਆ, ਮਹਾਰਾਜ ਧੁਰ ਦਰਗਾਹ ਕਿੱਥੇ ਹੈ, ਪਰਵਰਦਗਾਰ ਕਿੱਥੇ ਹੈ, ਪਰਵਰਦਗਾਰ ਨੇ ਅਸਾਂ ਲਈ ਕੀ ਕੀਤਾ ਹੈ ਅਸੀਂ ਕਿਛ ਨਹੀਂ ਜਾਣਦੇ, ਅਸਾਂ ਆਪਣਾ ਕੁੱਲ ਇਮਾਨ ਤੁਸਾਂ ਦੇ ਕਦਮਾਂ ਵਿੱਚ ਲਿਆਂਦਾ, ਬੇਅੰਤ ਮਿਹਰਬਾਨੀਆਂ ਦੇ ਮਾਲਕ ਹੋ, ਉਹਨਾਂ ਮਿਹਰਬਾਨੀਆਂ ਵਿੱਚੋਂ ਸਾਡਾ ਬਣਦਾ ਹਿੱਸਾ ਸਾਨੂੰ ਦਿਓ, ਜਾਂ ਫਿਰ ਸਾਫ਼ ਕਹੋ ਅਸੀਂ ਤੁਹਾਡੀਆਂ ਮਿਹਰਬਾਨੀਆਂ ਦੇ ਹੱਕਦਾਰ ਨਹੀਂ। ਇੰਨੀ ਤਾਕਤ ਬੋਲਾਂ 'ਚ, ਇਹ ਤਾਕਤ ਮਾਨਯੋਗ ਸਾਧ ਸੰਗਤ ਸਿਰਫ ਉਹਦੇ ਬੋਲਾਂ 'ਚ ਹੋਏਗੀ ਜਿਹੜਾ ਪਿਆਰ ਕਰੇ। ਬਾਬਾ ਸਾਨੂੰ ਆਪਣੀਆਂ ਮਿਹਰਬਾਨੀਆਂ ਵਿੱਚੋਂ ਹਿੱਸਾ ਦੇ, ਜਾਂ ਫਿਰ ਸਾਫ਼ ਆਖ ਅਸੀਂ ਮਿਹਰਬਾਨੀਆਂ ਦੇ ਹੱਕਦਾਰ ਨਹੀਂ। ਬਾਬੇ ਕਹਿਆ, ਰਾਏ ਜੀ ਜਿੱਥੇ ਤੁਸੀਂ ਤਿੱਥੇ ਅਸੀਂ। ਫਿਰ ਰਾਏ ਕਹਿਆ, ਅਸਾਂ ਦਾ ਦਿਲ ਤਾਂ ਥੰਮੇਗਾ ਬਾਬਾ ਜੋ ਇਹ ਮੱਥਾ ਤੁਸਾਂ ਦੇ ਕਦਮਾਂ ਉੱਪਰ ਟਿਕੇ। ਇੱਕ ਪਾਸੇ ਭਾਈ ਮਰਦਾਨਾ ਜੀ ਨੇ ਸਹਾਰਾ ਦਿੱਤਾ, ਦੂਸਰੇ ਪਾਸੇ ਗੁਰੂ ਮਹਾਰਾਜ ਜੀ ਨੇ ਸਹਾਰਾ ਦਿੱਤਾ। ਮੰਜੀ ਤੋਂ ਉੱਠੇ, ਗੋਡਿਆਂ ਭਾਰ ਜ਼ਮੀਨ 'ਤੇ ਬੈਠੇ, ਆਪਣਾ ਮੱਥਾ ਮਹਾਰਾਜ ਦੇ ਕਦਮਾਂ ਉੱਪਰ ਰੱਖਿਆ। ਸਾਖੀ ਕਾਰ ਦਾ ਅਖੀਰਲਾ ਵਾਕ, ਇਸ ਸਾਖੀ ਦਾ ਅਖੀਰਲਾ ਸੈਂਟੈਂਸ, ਰਾਏ ਨੇ ਆਪਣਾ ਮੱਥਾ ਬਾਬੇ ਦੇ ਕਦਮਾਂ ਉੱਪਰ ਟਿਕਾਇਆ ਔਰ ਬਹੁਤ ਬਿਗਸਿਆ। ਸਮਝ ਗਏ ਨਾ ਜੀ, ਹੰਝੂਆਂ ਰਾਹੀਂ ਆਪਣੇ ਆਪ ਨੂੰ ਵਿਕਸਿਤ ਕੀਤਾ, ਵਿਕਾਸ ਹੋਇਆ। ਨਾਮ ਭਗਤ ਸਦਾ ਵਿਕਾਸ, ਸੁਣਿਆ ਗੁਰੂ ਪਾਪ ਦਾ ਨਾਸ। ਤੋ ਇਹ ਦ੍ਰਿਸ਼ ਨੇ ਜਨਮ ਸਾਖੀਆਂ ਦੇ ਜਿਹੜੇ ਆਪਣੇ ਸਾਹਮਣੇ ਸਾਖੀਕਾਰਾਂ ਨੇ ਰੱਖੇ। ਬੇਬੇ ਨਾਨਕੀ ਜੀ ਨੂੰ ਮਿਲੇ ਉਦਾਸੀਆਂ ਤੋਂ ਆ ਕੇ, ਕੁਛ ਦਿਨ ਰਹੇ। ਬੇਬੇ ਨਾਨਕੀ ਜੀ ਕਹਿਣ ਲੱਗੇ, ਬਾਬਾ ਹੁਣ ਤੁਸਾਨੂੰ ਕਈ ਮਹੀਨੇ ਆਪਣੇ ਪਾਸ ਰੱਖਾਂਗੇ, ਹੁਣ ਨਹੀਂ ਜਾਣ ਦਿਆਂਗੇ ਦੇਰ ਤੱਕ। ਬਾਬੇ ਕਹਿਆ, ਬੇਬੇ ਅਸੀਂ ਸਫ਼ਰ ਵਿੱਚ ਆਏ, ਤੂੰ ਸਾਡੇ ਰਸਤਿਆਂ ਵਿੱਚ ਆ ਖੋਈ ਸੀ, ਇਸ ਕਰਕੇ ਆਉਣਾ ਪਿਆ। ਤੁਧ ਆ ਗਏ, ਅਸਾਂ ਦੀ ਵੀ ਬੇਨਤੀ ਹੈ, ਅਸਾਂ ਦੇ ਸਫ਼ਰ ਲੰਮੇ ਆਏ, ਅਸਾਂ ਦੇ ਪੈਂਡੇ ਲੰਮੇ ਆਏ, ਅਸਾਂ ਦੇ ਰਸਤੇ ਵਿੱਚ ਕਾਰ ਬਣ ਜਾਇਆ ਕਰ। ਹੁਣ ਇਹ ਪ੍ਰੀਤਾਂ ਨੇ ਮਾਨਯੋਗ ਸਾਧ ਸੰਗਤ ਜਿਹੜੀਆਂ, ਇਹ ਡੋਰੀ ਹੈ ਜਿਹੜੀ, ਇਹ ਟੁੱਟੀ ਨਹੀਂ ਸਾਰੀ ਉਮਰ, ਲੇਕਿਨ ਜਿਹੜੇ ਵੱਡੇ ਫਰਜ਼ ਨੇ ਉਹ ਵੀ ਨਾਲ ਨਾਲ ਨਿਭਾਉਂਦੇ ਜਾ ਰਹੇ ਨੇ। ਜਨਮ ਸਾਖੀਆਂ ਦੇ ਵਿੱਚ ਹੋਰ ਅਨੇਕ ਵਿਭਿੰਨ ਪ੍ਰਕਾਰ ਦੇ ਸ਼ੇਡ ਨੇ, ਜਿਹਨਾਂ ਦੇ ਵਿੱਚੋਂ ਇੱਕ ਸ਼ੇਡ ਕਲਯੁਗ ਦੀ ਸਾਖੀ ਦਾ, ਕਲਯੁਗ ਨਾਲ ਮਿਲਾਪ। ਕਲਯੁਗ ਬਾਬੇ ਕੋਲ ਮਿਲਣ ਵਾਸਤੇ ਚੱਲਿਆ, ਸਿਰ ਉੱਪਰ
ਆਕਾਸ਼ ਨਾਲ ਛੋਹਦੀਆਂ ਲਾਟਾਂ ਔਰ ਪੈਰਾਂ ਵਿੱਚ ਠਾਠਾਂ ਮਾਰਦਾ ਸਮੁੰਦਰ। ਪਸ਼ੂ ਪੰਛੀ ਜੀ ਜੰਤ ਪੈ ਪੀਤ ਹੋਏ। ਹੁਣ ਇਹ ਜਿਹੜਾ ਸੰਸਾਰ ਹੈ ਨਾ ਪਰਾਲਾ ਦੌਲਾ, ਇਹਦਾ ਇਹਦਾ ਇਹ ਇਹਦਾ ਕਲਯੁੱਗ ਕੀ ਹੈ? ਕਲਯੁੱਗ ਸਾਡੇ ਅੰਦਰ ਦੀਆਂ ਵਾਸਨਾਵਾਂ, ਉਹਨਾਂ ਪ੍ਰਤੀਕਾਂ ਨੂੰ ਸਾਖੀਕਾਰ ਆਪਣੇ ਸਾਹਮਣੇ ਸ਼ਬਦਾਂ ਰਾਹੀਂ ਪ੍ਰਗਟ ਕਰ ਰਿਹਾ ਹੈ। ਕਲਯੁੱਗ ਵਿਰਾਟ ਰੂਪ ਸਹਿਜੇ ਸਹਿਜੇ ਬਾਬੇ ਵੱਲ ਵਧਿਆ, ਪਰ ਜਿਵੇਂ ਜਿਵੇਂ ਬਾਬੇ ਦੇ ਨਜ਼ਦੀਕ ਜਾਵੇ ਤਿਵੇਂ ਤਿਵੇਂ ਤਿਸਦਾ ਕੱਦ ਛੋਟਿਆ ਹੋ ਰਿਹਾ, ਨੇੜੇ ਨੇੜੇ ਆ ਰਿਹਾ ਜਿਉਂ ਜਿਉਂ ਤਿਉਂ ਤਿਉਂ ਉਹਦਾ ਸਾਈਜ਼ ਘਟਦਾ ਜਾ ਰਿਹਾ। ਆਦਮੀ ਦੇ ਸਾਈਜ਼ ਦਾ ਹੋ ਕੇ, ਆਦਮੀ ਦੇ ਆਕਾਰ ਦਾ ਹੋ ਕੇ ਮਹਾਰਾਜ ਦੇ ਸਾਹਮਣੇ ਪ੍ਰਗਟ ਹੋਇਆ। ਬਾਬਾ ਉੱਠਿਆ ਔਰ ਕਹਿਆ, ਕਹੋ ਕਲਯੁੱਗ ਕਿਸ ਤਰ੍ਹਾਂ ਮਿਲਣਾ ਆਉਣਾ ਹੋਇਆ? ਕਲਯੁੱਗ ਕਹਿਆ, ਤੁਸਾਂ ਦੀ ਖਬਰ ਕੋ ਆਇਆ ਹਾਂ। ਬਾਬੇ ਕਹਿਆ, ਤੇਰੀ ਵਾੜੀ ਦਾ ਤਾਂ ਅੰਗੂਰ ਹਾਂ ਮੈਂ, ਤੂੰ ਨਹੀਂ ਖਬਰ ਲਏਗਾ ਤਾਂ ਹੋਰ ਕੌਣ ਖਬਰ ਲਏਗਾ? ਕਲਯੁੱਗ ਨੇ ਪੁੱਛਿਆ, ਤੁਧਪੁਰ ਪਰਵਰਦਗਾਰ ਦੀ ਮਿਹਰਬਾਨ ਹੈ, ਔਰ ਮੈਂ ਵੀ ਇਸੇ ਲਈ ਆਇਆ ਹਾਂ ਜੋ ਇਸ ਖਿਦਮਤਗਾਰ ਤੱਕ ਜੇ ਤੁਸਾਂ ਦਾ ਕੋਈ ਹੁਕਮ ਹੋਵੇ ਤਾਂ ਪੂਰਾ ਕਰਾਂ। ਬਾਬੇ ਕਹਿਆ, ਬਸ ਇਹੀ ਆਖਣਾ ਹੈ ਕਿ ਮੇਰੀ ਸੰਗਤ ਨੂੰ ਸੇਧ ਨਾ ਲੱਗੇ, ਮੇਰੀ ਸੰਗਤ ਸੁਖੀ ਰਹੇ। ਕਲਯੁੱਗ ਨੇ ਕਿਹਾ, ਸੋ ਦਾ ਫੈਸਲਾ ਪਰਵਰਦਗਾਰ ਦੀ ਦਰਗਾਹ ਵਿੱਚ ਪਹਿਲੋਂ ਹੀ ਹੋ ਚੁੱਕਿਆ ਹੈ, ਜੋ ਤੁਸਾਂ ਦੀ ਬਾਣੀ ਕੰਠ ਕਰੇਗਾ, ਜੋ ਤੁਸਾਂ ਦੀ ਬਾਣੀ ਦਾ ਪਾਠ ਕਰੇਗਾ, ਇਸ ਨੂੰ ਸੇਕ ਨਹੀਂ ਲੱਗੇਗਾ। ਤੋ ਮਾਣਯੋਗ ਸਾਧ ਸੰਗਤ, ਪਿਛਲੇ ਗੁਰਦੁਆਰਾ ਸਾਹਿਬ 'ਚ ਮੈਨੂੰ ਪਤਾ ਨਹੀਂ ਕਿਸ ਥਾਂ 'ਤੇ ਗਏ ਸਨ, ਉੱਥੇ ਦੋ ਬੋਲ ਸਾਖੀਕਾਰ ਦੇ ਸੁਣਾਏ ਸਨ, ਉਹ ਆਪ ਜੀ ਦੇ ਅੱਗੇ ਫਿਰ ਰੱਖ ਕੇ ਸਮਾਪਤ ਕਰਾਂਗਾ ਕਿ ਇਹ ਜੋੜੀ ਹੈ ਜਿਹੜੀ ਭਾਈ ਮਰਦਾਨਾ ਜੀ ਦੀ ਅਤੇ ਮਹਾਰਾਜ ਦੀ ਸਾਖੀਕਾਰ ਕਿੰਨੇ ਸੌਖੇ ਲਫਜ਼ਾਂ ਦੇ ਵਿੱਚ ਇਸ ਜੋੜੀ ਦਾ ਪ੍ਰੇਮ ਪ੍ਰਗਟ ਕਰਦਾ ਹੈ, ਇਹ ਆਪ ਜੀ ਨੂੰ ਸੁਣਾ ਕੇ ਸਮਾਪਤੀ ਕਰਾਂਗਾ। ਸਾਖੀਕਾਰ ਦੇ ਬੋਲ ਹਾਂ ਜੀ, ਜਦੋਂ ਬਾਬਾ ਜੀ ਬੰਦਗੀ ਵਿੱਚ ਲੀਨ ਹੋ ਜਾਂਦੇ ਤਾਂ ਪੰਜ ਕਰਮਾਂ ਦੂਰ ਖਲੋ ਕੇ ਭਾਈ ਮਰਦਾਨਾ ਸਖਤ ਪਹਿਰਾ ਦਿੰਦੇ ਤਾਂ ਕਿ ਕੋਈ ਪਸ਼ੂ ਪੰਛੀ ਜਾਂ ਮਨੁੱਖ ਉਹਨਾਂ ਦੀ ਬੰਦਗੀ ਵਿੱਚ ਵਿਘਨ ਨਾ ਪਾਏ। ਜਦੋਂ ਬਾਬਾ ਜੀ ਬੰਦਗੀ ਵਿੱਚ ਲੀਨ ਹੁੰਦੇ ਪੰਜ ਕਰਮ ਦੂਰ ਖਲੋ ਕੇ ਸਖਤ ਪਹਿਰਾ ਦਿੰਦੇ, ਬੰਦਗੀ ਵਿੱਚ ਵਿਘਨ ਨਾ ਪਏ, ਔਰ ਜਦੋਂ ਲੱਗਦੇ ਬਾਣੀ ਦਾ ਗਾਇਨ ਕਰਨ ਉਠਾਏ ਕੇ ਰਬਾਬ ਇੰਨਾ ਨਜ਼ਦੀਕ ਆ ਕੇ ਬੈਠਦੇ ਕਿ ਗੋਡੇ ਨਾਲ ਗੋਡਾ ਖੈਂਦਾ। ਕੋਈ ਦ੍ਰਿਸ਼ ਲੰਮਾ ਵਰਣਨ ਸਫਿਆਂ ਦੇ ਸਫੇ ਇਹ ਮਿੱਤਰਤਾ ਜਿਹੜੀ ਇਹ ਸਾਂਝ ਨਹੀਂ ਚਿੱਤਰ ਸਕਦਾ ਜਿਹੋ ਜਿਹਾ ਜਨਮ ਸਾਖੀਕਾਰ ਚਿੱਤਰ ਕੇ ਗਿਆ ਆਪਣੇ ਸਾਹਮਣੇ। ਤੋ ਮਾਣਯੋਗ ਸਾਧ ਸੰਗਤ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਹਨਾਂ ਨੇ ਜਨਮ ਸਾਖੀ ਵੱਲ ਪ੍ਰੇਰਿਆ, ਇੱਕ ਵਿਦਿਆਰਥੀ ਨੂੰ PhD ਕਰਾਈ, ਅਤੇ ਜਦੋਂ ਮੈਂ ਆਪਣੇ ਪਿੰਡ ਜਾਂਦਾ ਮੇਰੀ ਬੇਬੇ ਜੀ ਦੀ ਮੰਗ ਇਹ ਹੁੰਦੀ ਸੀ, ਜਦੋਂ ਮੈਂ ਆਖਦਾ ਕਿ ਹੁਣ ਮੈਂ ਵਾਪਸ ਪਟਿਆਲੇ ਜਾਣਾ, ਬੇਬੇ ਜੀ ਦੀ ਮੰਗ ਇਹ ਹੁੰਦੀ ਸੀ ਸਾਖੀ ਸੁਣਾ ਕੇ ਜਾ, ਸਾਖੀ ਸੁਣਾ ਦਿੰਦਾ। ਇੱਕ ਦਿਨ ਹੁਕਮ ਹੋਇਆ ਜਦੋਂ ਮੈਂ ਕਿਹਾ ਕਿ ਮੈਂ ਚੱਲਿਆ, ਬੇਬੇ ਜੀ ਨੇ ਹੁਕਮ ਕੀਤਾ ਕਿ ਸਾਖੀ ਨਹੀਂ ਸੁਣਾਈ, ਜਾ ਕਿਵੇਂ ਸਕਦੇ ਸਾਖੀ ਸੁਣਾ? ਮੈਂ ਕਿਹਾ ਬੇਬੇ ਜੀ ਸਾਰੀਆਂ ਸਾਖੀਆਂ ਸੁਣਾ ਦਿੱਤੀਆਂ, ਹੁਣ ਨਵੀਂ ਸਾਖੀ ਮੇਰੇ ਕੋਲ ਕੋਈ ਨਹੀਂ। ਮਾਂ ਨੇ ਕਿਹਾ, ਜਿਹੜੀਆਂ ਪੁਰਾਣੀਆਂ ਸੁਣਾਈਆਂ ਸੀ ਉਹਨਾਂ 'ਚੋਂ ਕੋਈ ਹੋਰ ਸੁਣਾ ਜਾ। ਮੈਂ ਕਿਹਾ ਵੀ ਜਿਹੜੀਆਂ ਸਾਖੀਆਂ ਸੁਣ ਲਈਆਂ ਸੁਣਾ ਦਿੱਤੀਆਂ ਉਹ ਦੁਬਾਰਾ ਫਿਰ ਸੁਣਨ ਦਾ ਕੀ ਲਾਭ? ਬੇਬੇ ਜੀ ਨੇ ਕਿਹਾ, ਤੂੰ ਜਦੋਂ ਨਿੱਕਾ ਜਿਹਾ ਸੈਂ ਉਦੋਂ ਚਿੜੀ ਅਤੇ ਕਾਂ ਦੀ ਕਹਾਣੀ ਤੂੰ 100 ਵਾਰੀ ਸੁਣੀ ਕਿ 1000 ਵਾਰ? ਮੈਂ ਕਦੇ ਗਿਣਤੀ ਨਹੀਂ ਕੀਤੀ ਸੀ। ਇਹ ਸਾਖੀਆਂ ਜਿਹੜੀਆਂ ਤੂੰ ਸੁਣਾਉਣਾ ਹੈ ਇਹ ਸੁਣਨ ਵਾਲੇ ਨੂੰ ਵੀ ਤਾਰਦੀਆਂ ਨੇ, ਸੁਣਾਉਣ ਵਾਲੇ ਨੂੰ ਵੀ। ਰੱਬ ਸੱਚੇ ਨੇ ਤੈਨੂੰ ਵਿੱਦਿਆ ਦਿੱਤੀ, ਰੱਬ ਸੱਚੇ ਨੇ ਤੇਰੀ ਕਿਸਮਤ 'ਚ ਇਹਨਾਂ ਸਾਖੀਆਂ ਦਾ ਰਸ ਬਿਠਾਇਆ। ਇਹਨਾਂ ਸਾਖੀਆਂ ਉੱਤੇ ਕੇਵਲ ਤੇਰਾ ਹੱਕ ਨਹੀਂ ਹੈ, ਕੇਵਲ ਤੂੰ ਮਾਲਕ ਨਹੀਂ ਹੈ, ਇਹਨਾਂ ਸਾਖੀਆਂ ਉੱਪਰ ਸਾਰੇ ਜਹਾਨ ਦੀ ਮਾਲਕੀ ਹੈ। ਉਹ ਚਿੜੀ ਕਾਂ ਦੀ ਕਹਾਣੀ ਜਿਹੜੀ ਫਜ਼ੂਲ ਸੀ, ਜਿਹਦਾ ਕੋਈ ਅਰਥ ਨਹੀਂ ਸੀ, ਮੈਂ ਕਦੇ ਗਿਣਤੀ ਨਹੀਂ ਸੀ ਕੀਤੀ ਕਿ ਤੂੰ ਕਿੰਨੀ ਵਾਰੀ ਸੁਣੀ, ਫਿਰ ਆਖਦਾ ਸੀ ਦੁਬਾਰਾ ਸੁਣਾ, ਮਾਂ ਉਹੀ ਕਹਾਣੀ ਦੁਬਾਰਾ ਸੁਣਨੀ ਹੈ, ਉਹ ਤੇਰੀ ਮੰਗ ਪੂਰੀ ਕੀਤੀ। ਜਨਮ ਸਾਖੀਆਂ ਜਿਹੜੀਆਂ ਸੁਣਨ ਵਾਲਿਆਂ ਨੂੰ ਅਤੇ ਸੁਣਾਉਣ ਵਾਲਿਆਂ ਨੂੰ ਸਾਰਿਆਂ ਨੂੰ ਤਾਰਦੀਆਂ ਨੇ,
ਜੇ ਤੈਨੂੰ ਕੋਈ ਆਖੇ ਮਹਾਰਾਜ ਦੀ ਸਾਖੀ ਸੁਣਾ ਇਨਕਾਰ ਨਾ ਕਰੋ। ਤੋ ਮਾਨ ਯੋਗ ਸਾਧ ਸੰਗਤ ਇਨਕਾਰ ਨਾ ਕੀਤਾ, ਤੁਹਾਡੀ ਦੁਆ ਹੋਵੇ ਸੰਗਤ ਦੀ ਸੀਸ ਮਿਲੇ, ਆਪਾਂ ਇਹਨਾਂ ਜਨਮ ਸਾਖੀਆਂ ਦਾ ਕੇਵਲ ਪੰਜਾਬੀ 'ਚ ਨਹੀਂ ਹਿੰਦੀ 'ਚ ਵੀ ਅੰਗਰੇਜ਼ੀ 'ਚ ਵੀ ਸਾਰੀ ਦੁਨੀਆ ਦੀਆਂ ਜ਼ਬਾਨਾਂ ਵਿੱਚ ਇਹਨਾਂ ਦੇ ਤਰਜਮੇ ਟਰਾਂਸਲੇਸ਼ਨ ਹੋਣ, ਇਹ ਰਸ ਕੁੱਲ ਜਹਾਨ ਤੱਕ ਆਪਣੇ ਕੁੜੱਤਣਾ ਸਾਡੀ ਜ਼ਿੰਦਗੀ ਤੋਂ ਦੂਰ ਹੋਣ, ਇਹੀ ਅਰਦਾਸ ਭੁੱਲ ਚੁੱਕ ਦੀ ਖਿਮਾ ਮੰਗਦਾ ਹਾਂ ਆਪ ਜੀ ਪਾਸੋਂ ਇੰਨੇ ਸ਼ਬਦ ਪ੍ਰਵਾਨ ਕਰਨੇ ਜੀ। ਕਦੀ ਫਿਰ ਮਹਾਰਾਜ ਮੌਕਾ ਦੇਣਗੇ ਆਪ ਜੀ ਦੇ ਦਰਸ਼ਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।